मोस्ट वेलकम टू अवर चैनल पी एस टैट एंड सी टैट प्रैपरेशन। तो जो तुम भी प्रैपरेशन कर रहे हो पी एस टैट के लिए तो सी टैट के लिए तो जरूर सबसक्राइब करो साडे चैनल नू, ये तो हड़े लिए बहुत ही बेनीफिशियल रहने वाला है। अज आप डिस्कस करांगे पी एस टैट के लिए जो साडा सिलेबस है साइकोलॉजी का, जो कि आप स्टार्ट कर चुके हाँ, जिन्हों आप सी डी पी भी कहने हाँ, चाइल्ड डिवेलपमेंट एंड पैडागोजी। तो बिल्कुल इसका जो सिलेबस है डिटेल दे विच डिस्कस कर चुके हाँ। फर्स्ट टॉपिक सी हिस्ट्री ऑफ साइकोलॉजी, वो भी अपना कंप्लीट हो चुका है। अगे आप स्टार्ट किया ग्रोथ एंड डेवलपमेंट, बिल्कुल उसको आप कंटिन्यू कर रहे हैं, जिदे विच आज मैं डिस्कस करन जा रही हूँ कि स्टेजेस होंदिया ने जी डेवलपमेंट दियाँ, ठीक है। उसको आप डिटेल दे विच स्टडी अज करन जा रहे हैं। इनफेंसी पीरियड केड़ा हुंदा है, अर्ली चाइल्डहुड, लेटर चाइल्डहुड, ये सब कुछ आप अज पूरा डिटेल दे विच वेखांगे। तो बिल्कुल इनफॉर्मेशन है, बिल्कुल अगर नवे हो तुसी साडे चैनल ते तो सब तो पहले तो जरूर सबसक्राइब करो, क्योंकि इत्थे तुहानू फुल कोर्स जो है पी एस टैट के लिए सी टैट के लिए देखने को मिलेगा। तो इस कोर्स के विच तुसी देखोगे कि बिल्कुल डिफरेंटली पी एस टैट के लिए क्लासिस ते प्लेलिस्ट, अगर आप कहीए सी टैट के लिए डिफरेंट प्लेलिस्ट तुहानू नज़र आएगी। हर एक सब्जेक्ट की जो प्लेलिस्ट है तुहानू साडे चैनल ते नज़र आएगी, बिल्कुल फुल सिलेबस तुहानू भी देखने को मिलेगा। तो बिल्कुल बिना टाइम वेस्ट किए स्टार्ट करते हैं अज के टॉपिक को। इस तो पहला तुहाडे लिए इनफॉर्मेशन है कि जेकर तुहाडा कोई भी डाउट है टैट एग्जाम्स नूं लेके, तो बिल्कुल तुसीं साडे तो सानू कॉन्टैक्ट कर सकते हो इंस्टाग्राम ते जां फेसबुक ते। तुहाडे हर एक डाउट नूं सॉल्व करन दी असीं पूरी पूरी कोशिश करांगे, क्लीयर। तो अगर तुहानू नोट्स और पी डी एफ चाहिए हैं, जिवें कि सानू दस्सिया ही सी कि सिलेबस के नाल नाल पूरा का पूरा नोट्स और पी डी एफ भी थोनों टाइम टू टाइम सेंड कर दित्तियां जाएंगियां, तो वो नोट्स से पी डी एफ सेंड कर दिए जाते हैं टैलीग्राम चैनल के उपर। तो बिल्कुल जेकर तुसीं सानू ज्वाइन करना चाहते हो तो कर सकते हो टैलीग्राम चैनल, फेसबुक ते इंस्टाग्राम के उपर। तिना का जो लिंक है वो डिस्क्रिप्शन के विच तुहानू मिल जाएगा। अगे अगर आप गल करिए तो डिस्कस करते हैं, कंटिन्यू करते हैं अज लैक्चर में, तो डिस्कस करते हैं कि स्टेजेस होंदिया ने डेवलपमेंट दियां, डिटेल दे विच इन्हां नू देखते हैं। तो अज आप डिस्कस करांगे कि पोस्ट नैटल पीरियड केड़ा हुंदा है। देखो आपां नूं ये चीज़ तो क्लीयर है कि जो अपना डिवेलपमेंट है उन्हों दो पार्ट्स के विच डिवाइड किया गया, वो केड़े-केड़े ने, फर्स्ट वन इज़ प्री नैटल, सैकेंड वन इज़ पोस्ट नैटल, क्लीयर। जो प्री नैटल है वह सिर्फ जन्म तो पहला का टाइम हुंदा है, जिन्हों आप गर्भ अवस्था भी कहने हैं, और जो सैकेंड है वह है पोस्ट नैटल, जिदे विच अपने जन्म तो बाद तो लैके मतलब जो जन्म हो जाता उस तो बाद अपने मौत तक अपनी डैथ तक जिन्ना भी अपना टाइम हुंदा सारा ये इनकलूड हुंदा है। तो सारा कुछ ये सानू देखने मिलता है, ये अगे सब स्टेजिज ने जिन्हों आप डिटेल दे विच स्टडी करांगे। और एक गल, जो सब स्टेजिज ने वो बहुत ज़्यादा इंपोर्टेंट ने, इन्हां विचों क्वेश्चन बनता ही बनता है एग्जाम दे विच, अनेक इंपोर्टेंट ने। जो इनफेंसी है, चाइल्डहुड है, अगर आप गल करिए अडोलसेंस है, ये तीनों सब तो ज़्यादा इंपोर्टेंट ने अपने डिवेलपमेंट के स्टेजिज के, क्लीयर। तो डिस्कस करते हैं इन्हों डिटेल दे विच। देखो सब तो पहला आप डिस्कस करांगे इनफेंसी पीरियड बारे। इनफेंसी पीरियड केड़ा हुंदा, बचपन का टाइम हुंदा। आ चीज़ तुहाडे सामने है कि बचपन किस तरीके नाल अपना जाता है, मतलब बतीत हुंदा है, क्लीयर। जेकर आप इसकी गल करिए सानू ये चीज़ तो इतों बिल्कुल ईजीली पता लग रही है कि किस तरीके नाल दो साल दे विच साडा जो डिवेलपमेंट है वह बहुत बड़ी तेजी नाल हुंदा है। ये जो साडा फिजिकल डिवेलपमेंट है वह बहुत ज़्यादा तेजी नाल हुंदा है। फिजिकल डिवेलपमेंट आप खुद ही देख पाने कि जीरो तो दो साल दे विच, मतलब गल करिए कि पहले दो साल दे विच बच्चा अपनी हाइट नूं भी बहुत ज़्यादा इंप्रूव कर लेंदा है, और दे विच बहुत तेजी नाल आपनूं चेंजेस ने जो देखने मिलते हैं, तुरना सीख लैंदा उहदे विच, बहुत सारे चेंजेस आपनूं देखने मिलते हैं। कि चेंजेस ने आपां इहदे विच डिस्कस करांगे, क्लीयर। तो जीरो तो मतलब मेरा यही है कि जन्म तो लेके जो पहले दो साल होंदे ने उहदे जो भी टाइम पीरियड अपना पहले दो साल का हुंदा उहनूं आपां कहिंदे आ इनफेंसी पीरियड, बचपन दे विच उसनूं, सॉरी पंजाबी दे विच उसनूं बचपन की म्याद कहा जाता है। तो इस चीज़ नूं देखदे आ अगे जाणदे आ। इस तो बाद अगर आप गल करिए फर्स्ट वन इज़ फिजिकल ग्रोथ, जिमें कि मैं सानू हुणी हुणी दस्सिया कि इहदी जो फिजिकल ग्रोथ हुंदी है बड़ी तेजी नाल हुंदी है, फास्ट हुंदी है, जिमें कि आप उपर डायग्राम दे विच देख के भी आए कि किन्नी तेजी नाल एक बच्चे की जो ग्रोथ है वह आपां नूं देखण नूं मिलदी है पहले दो सालां दे विच, ठीक है। इस तो बाद अगर आप गल करिए जन्म दे टाइम उसकी एवरेज हाइट किन्नी हुंदी है। देखो एवें दे क्वेश्चन्स पेपर वन दे विच मोस्टली आ जांदे आ कदे कदे, बट अजकल इन्ना नहीं हुंदा, बट देखने को जरूर मिले कि एक अद्धी बार एवें दे क्वेश्चन पेपर वन दे विच देख आए होन। तो इहदे विच गल करिए एवरेज हाइट ते एवरेज वेट की, बच्चा जो तो जन्म लैंदा उस समय उसकी जो एवरेज हाइट हुंदी है वह कुछ 90 या 20 इंच हुंदी है, 19 या 20 इंच जिन्हों आप कह दें, ठीक है। एवरेज वेट की अगर आप गल करिए, देखो एवरेज वेट जो है
ਉਹ 5 to 4 to 8 pounds ਹੁੰਦਾ ਹੈ। ਪਾਊਂਡਸ ਦੇ ਵਿੱਚ ਮੈਂ ਇੱਥੇ ਤੁਹਾਨੂੰ ਦੱਸ ਰਹੀ ਹਾਂ ਕਿ 4 to 8 pounds ਹੁੰਦਾ ਹੈ। ਬਟ ਅਗਰ ਆਪਣੇ ਕੋਲ ਕੁਐਸਚਨ ਦੇ ਵਿੱਚ ਆਪਸ਼ਨਸ ਕੁਛ ਇਸ ਤਰੀਕੇ ਨਾਲ ਨੇ ਜਿਹਦੇ ਵਿੱਚ 4, 5, 6, 7, 8 ਦੇ ਵਿੱਚ ਜੋ ਸਭ ਤੋਂ ਸਹੀ ਆਨਸਰ ਹੈ ਉਹ 7 ਮੰਨਿਆ ਜਾਂਦਾ ਹੈ ਕਿ ਬਿਲਕੁਲ ਸਹੀ ਆਨਸਰ ਆਪਾਂ ਕਿਹਨੂੰ ਕਵਾਂਗੇ 7 ਨੂੰ ਕਵਾਂਗੇ। ਜਿਵੇਂ ਕਿ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਅਗਰ ਆਪਸ਼ਨਸ ਆ ਜਾਣ, ਆਪਸ਼ਨ ਕੁਛ ਇਸ ਤਰੀਕੇ ਨਾਲ ਆ ਜਾਣ ਜਿਹਦੇ ਵਿੱਚ ਤੁਹਾਡੇ ਕੋਲ 5 ਵੀ ਹੋਵੇ ਔਰ 7 ਵੀ ਹੋਵੇ, ਹੁਣ ਇਹ ਦੋਨੋਂ ਹੀ ਇਸਦੇ ਵਿੱਚ ਲਾਈ ਕਰਦੀਆਂ ਨੇ ਤਾਂ ਆਪਾਂ ਉੱਥੇ ਟਿੱਕ ਕਰਨਾ ਹੈ 7 ਨੂੰ, ਕਿਉਂਕਿ 7 ਹੈ ਜੋ ਬਿਲਕੁਲ ਮਤਲਬ ਅਪਰੋਕਸੀਮੇਟ ਬਿਲਕੁਲ ਸਹੀ ਮੰਨਿਆ ਜਾਂਦਾ ਹੈ। ਔਰ ਉੱਪਰ ਨੀਚੇ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਬੱਚੇ ਦਾ ਵੇਟ ਹੋ ਸਕਦਾ ਹੈ ਤਾਂ ਅਪਰੋਕਸੀਮੇਟ ਜੋ ਹੈ 4 to 8 ਦੇ ਵਿੱਚ ਹੁੰਦਾ ਹੈ। ਕਲੀਅਰ। ਔਰ ਕੇ ਜੀ ਦੀ ਅਗਰ ਆਪਾਂ ਗੱਲ ਕਰੀਏ, ਕੇ ਜੀ ਦੇ ਵਿੱਚ ਜੋ ਹੁੰਦਾ ਹੈ ਉਹ ਹੁੰਦਾ ਹੈ 2.5 to 4 ਤੱਕ, 2.5 to 4 ਕੇ ਜੀ ਦੇ ਵਿੱਚ ਜੋ ਬੱਚੇ ਦਾ ਵੇਟ ਹੈ ਉਹ ਦੇਖਣ ਨੂੰ ਮਿਲਦਾ ਹੈ। ਅਗਰ ਆਪਣੇ ਕੋਲ ਆ ਜਾਂਦਾ ਹੈ ਤਾਂ ਆਪਾਂ ਅਪਰੋਕਸੀਮੇਟ ਜਿਵੇਂ ਕਿ ਇੱਥੇ 7 pounds ਨੂੰ ਆਪਾਂ ਪ੍ਰੈਫਰੈਂਸ ਦੇਵਾਂਗੇ ਸਭ ਤੋਂ ਪਹਿਲਾਂ, ਉੱਥੇ ਆਪਾਂ ਪ੍ਰੈਫਰੈਂਸ ਕਿਹਨੂੰ ਦੇਵਾਂਗੇ ਸਭ ਤੋਂ ਪਹਿਲਾਂ ਜੀ 3 kg ਨੂੰ। ਤਾਂ ਕਲੀਅਰ। ਅਗਰ ਆਪਾਂ ਗੱਲ ਕਰੀਏ 1 pound ਦੇ ਵਿੱਚ ਆਪਾਂ ਨੂੰ ਕਿੰਨੇ ਗ੍ਰਾਮ ਦੇਖਣ ਨੂੰ ਮਿਲਦੇ ਹਨ, 1 pound ਦੇ ਵਿੱਚ ਆਪਣੇ ਕੋਲ 453 grams ਹੁੰਦੇ ਹਨ। ਇਹ ਤਾਂ ਜਸਟ ਤੁਹਾਡੇ ਕੋਲ ਐਡੀਸ਼ਨਲ ਮੈਂ ਇਨਫੋਰਮੇਸ਼ਨ ਦੇ ਰਹੀ ਹਾਂ ਅਤੇ ਤਾਂ ਕਿ ਤੁਹਾਡਾ ਜੋ ਪਾਊਂਡ ਔਫ ਕੇਜੀ ਦਾ ਜੋ ਡਾਊਟ ਆ ਉਹ ਕਲੀਅਰ ਹੋ ਜਾਵੇ। ਕਲੀਅਰ। ਅੱਗੇ ਆਪਾਂ ਗੱਲ ਕਰੀਏ ਇਨਫੈਂਸੀ ਪੀਰੀਅਡ ਦੇ ਵਿੱਚ, ਜੋ ਮੈਂ ਤੁਹਾਨੂੰ ਦੱਸਿਆ ਸੀ ਕਿ ਬੱਚਾ ਬਹੁਤ ਕੁਛ ਸਿੱਖਦਾ ਹੈ, ਬਹੁਤ ਸਾਰੇ ਚੇਂਜਸ ਉਹਦੇ ਵਿੱਚ ਆਉਂਦੇ ਨੇ, ਕੀ ਸਿੱਖਦਾ ਹੈ, ਕੁਛ 5 months ਦੇ ਲਗਭਗ ਜਦੋਂ ਬੱਚਾ ਹੋ ਜਾਂਦਾ ਹੈ, ਲਗਭਗ ਉਸਦੀ ਉਮਰ 5 ਕੁ ਮਹੀਨੇ ਹੋ ਜਾਂਦੀ ਹੈ, ਤਾਂ ਕਿਸੇ ਨਾ ਕਿਸੇ ਦੇ ਸਪੋਰਟ ਨਾਲ, ਕਿਸੇ ਦਾ ਕਿਸੇ ਦੇ ਸਹਾਰੇ ਨਾਲ, ਕਿਸੇ ਚੀਜ਼ ਦੇ ਸਹਾਰੇ ਨਾਲ, ਜਾਂ ਫਿਰ ਅਗਰ ਆਪਾਂ ਕਹੀਏ ਉਹ ਬੈਠਣਾ ਸ਼ੁਰੂ ਕਰ ਦਿੰਦਾ ਹੈ। ਹੌਲੀ ਹੌਲੀ ਉਹ ਆਪਣੇ ਜੋ ਡਿਵੈਲਪਮੈਂਟ ਹੈ ਉਹਦੇ ਵੱਲ ਜਾਂਦਾ ਹੈ, ਬੈਠਣਾ ਸ਼ੁਰੂ ਕਰਦਾ ਹੈ, ਚੱਲਣਾ ਸ਼ੁਰੂ ਕਰਦਾ ਹੈ। ਕਲੀਅਰ। ਤਾਂ ਕੁਛ 5 months ਦੇ ਨੀਅਰ ਅਬਾਊਟ ਉਹ ਕੀ ਕਰਦਾ ਹੈ, ਕਿਸੇ ਨਾ ਕਿਸੇ ਸਪੋਰਟ ਨਾਲ ਬੈਠਣਾ ਸ਼ੁਰੂ ਕਰ ਦਿੰਦਾ ਹੈ। ਅੱਗੇ ਅਗਰ ਆਪਾਂ ਗੱਲ ਕਰੀਏ ਹੋਲਡਿੰਗ ਐਨ ਓਬਜੈਕਟ ਵਿਦ ਹੈਂਡ, ਦੇਖੋ ਉਹ ਬਚਪਨ ਤੋਂ ਹੀ ਤਾਂ ਇੱਦਾਂ ਨਹੀਂ ਹੁੰਦਾ ਨਾ ਕਿ ਉਹ ਸਾਰਾ ਕੁਛ ਪਕੜ ਸਕਦਾ ਹੈ ਜਾਂ ਫਿਰ ਉਸਦੇ ਹੈਂਡ ਜੋ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹੁੰਦੇ ਨੇ ਜਨਮ ਤੋਂ ਹੀ, ਇੱਦਾਂ ਨਹੀਂ ਹੁੰਦਾ। ਉਹ ਹੌਲੀ ਹੌਲੀ ਜਿਵੇਂ ਜਿਵੇਂ ਉਹਨਾਂ ਦੀ ਮੂਵਮੈਂਟ ਹੁੰਦੀ ਹੈ, ਜਿਵੇਂ ਜਿਵੇਂ ਉਹ ਸਿੱਖਦਾ ਹੈ, ਉਸੇ ਤਰੀਕੇ ਨਾਲ ਉਸਦੇ ਜੋ ਲਰਨਿੰਗ ਹੈ, ਡਿਵੈਲਪਮੈਂਟ ਹੈ ਉਹ ਹੁੰਦੀ ਜਾਂਦੀ ਹੈ। ਤਾਂ 5 months ਦੇ ਨੀਅਰ ਅਬਾਊਟ ਇੱਕ ਛੋਟਾ ਬੱਚਾ ਜੋ ਹੈ ਆਪਣੇ ਹੱਥਾਂ ਦੇ ਵਿੱਚ ਚੀਜ਼ ਨੂੰ ਪਕੜਨਾ ਸਿੱਖ ਲੈਂਦਾ ਹੈ। ਹਲਕੇ ਹਲਕੇ ਜੋ ਓਬਜੈਕਟ ਹੁੰਦੇ ਨੇ ਜੋ ਜ਼ਿਆਦਾ ਭਾਰੀ ਨਹੀਂ ਹੁੰਦੇ, ਬਿਲਕੁਲ ਹਲਕੇ ਹਲਕੇ ਜਿਵੇਂ ਟੋਇਜ਼ ਹੋ ਗਏ ਜਾਂ ਹੋਰ ਅਗਰ ਆਪਾਂ ਗੱਲ ਕਰੀਏ ਤਾਂ ਉਹਨਾਂ ਨੂੰ ਹੋਲਡ ਕਰਨਾ ਸਿੱਖ ਲੈਂਦਾ ਹੈ ਆਪਣੇ ਹੱਥਾਂ ਦੇ ਵਿੱਚ। ਪੀਰੀਅਡ ਆਫ ਅਟੈਂਸ਼ਨ ਹੁੰਦਾ ਹੈ, ਬਿਲਕੁਲ ਹਰ ਛੋਟਾ ਬੱਚਾ ਆਪਣੇ ਆਪ ਵੱਲ ਅਟਰੈਕਟ ਕਰਦਾ ਹੈ ਸਭ ਨੂੰ ਮਤਲਬ ਆਪਾਂ ਸਾਰੇ ਹੀ ਉਹਨੂੰ ਉਸਨੂੰ ਦੇਖ ਕੇ ਉਸਨੂੰ ਖਿਲਾਉਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਹਸਾਉਣ ਦੀ ਕੋਸ਼ਿਸ਼ ਕਰਦੇ ਹਾਂ, ਆਪਾਂ ਸਾਰੇ ਹੀ ਉਹਨਾਂ ਵੱਲ ਅਟਰੈਕਟ ਹੁੰਦੇ ਹਾਂ। ਤਾਂ ਛੋਟਾ ਬੱਚਾ ਪੀਰੀਅਡ ਆਫ ਅਟਰੈਕਸ਼ਨ ਵੀ ਉਸਨੂੰ ਕਿਹਾ ਜਾਂਦਾ ਹੈ, ਇਨਫੈਂਸੀ ਪੀਰੀਅਡ ਨੂੰ। ਅੱਗੇ ਅਗਰ ਆਪਾਂ ਗੱਲ ਕਰੀਏ ਫਸਟ ਟੀਥ ਕਦੋਂ, ਫਸਟ ਟੀਥ ਜਿਹਨੂੰ ਆਪਾਂ ਨੋਨ ਪਰਮਾਨੈਂਟ ਟੀਥ ਕਹਿੰਦੇ ਹਾਂ, ਦੁੱਧ ਦੇ ਦੰਦ ਵੀ ਜਿਹਨਾਂ ਨੂੰ ਆਪਾਂ ਪਿਓਰ ਪੰਜਾਬੀ 'ਚ ਕਹਿ ਸਕਦੇ ਹਾਂ, ਤਾਂ ਉਹ ਕਦੋਂ ਆਉਣੇ ਸ਼ੁਰੂ ਹੋ ਜਾਂਦੇ ਨੇ, ਕੁਛ 6 months ਦੇ ਨੀਅਰ ਅਬਾਊਟ ਬੱਚੇ ਦੇ ਜੋ ਦੁੱਧ ਦੇ ਦੰਦ ਨੇ ਜਾਂ ਆਉਣੇ ਫਸਟ ਟੀਥ ਹੈ ਜੋ ਉਹ ਆਉਣੇ ਸ਼ੁਰੂ ਹੋ ਜਾਂਦੇ ਨੇ, ਸਾਨੂੰ ਦੇਖਣ ਨੂੰ ਮਿਲਦੇ ਨੇ। ਉੱਪਰ ਨੀਚੇ ਹੋ ਸਕਦਾ ਹੈ ਬਟ ਕੁਐਸਚਨ ਦੇ ਅਕੋਰਡਿੰਗ ਐਗਜੈਕਟ ਅਗਰ ਆਪਣੇ ਕੋਲ ਟਾਈਮਿੰਗ ਪੁੱਛੀ ਜਾਂਦੇ ਤਾਂ ਆਪਾਂ ਜ਼ਰੂਰ ਉਸਨੂੰ 6 months ਹੀ ਕਵਾਂਗੇ। ਠੀਕ ਹੈ ਜੀ। ਸਟੈਂਡਿੰਗ ਵਿਦ ਸਪੋਰਟ, ਦੇਖੋ 9 months ਦੇ ਨੀਅਰ ਅਬਾਊਟ ਜਦੋਂ ਬੱਚਾ ਹੋ ਜਾਂਦਾ ਹੈ, ਇਸੇ ਤਰੀਕੇ ਨਾਲ ਉਹਦੀ ਗਰੋਥ ਹੁੰਦੀ ਰਹਿੰਦੀ ਹੈ, 9 months ਤੱਕ ਪਹੁੰਚ ਕੇ ਕੀ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਕਿ ਇੱਕ ਬੱਚਾ ਇੱਕ ਸਪੋਰਟ ਦੇ ਨਾਲ ਖੜਾ ਹੈ। ਠੀਕ ਹੈ। ਕਿਸੇ ਦੀ ਹੈਲਪ ਨਾਲ ਖੜਾ ਹੋਣਾ ਸਿੱਖਦਾ ਹੈ, ਕਿਸੇ ਚੀਜ਼ ਦੇ ਸਹਾਰੇ ਨਾਲ, ਲਾਈਕ ਕੋਈ ਟੇਬਲ, ਚੇਅਰ ਜਾਂ ਪੇਰੈਂਟਸ ਦੀ ਹੈਲਪ ਦੇ ਨਾਲ ਉਹ ਖੜਾ ਹੋਣਾ ਆਪਣੇ ਪੈਰਾਂ ਦੇ ਉੱਪਰ ਸਿੱਖਦਾ ਹੈ, ਬਟ ਵਿਦ ਸਪੋਰਟ। ਕਲੀਅਰ। ਹਲੇ ਉਹ ਚੱਲਣਾ ਨਹੀਂ ਸਿੱਖਿਆ, ਹਲੇ ਉਹ ਸਿਰਫ ਖੜਾ ਹੋਣਾ ਸਿੱਖ ਰਿਹਾ ਹੈ ਜਦੋਂ ਉਸਦੀ ਉਮਰ ਕੁਛ 9 months ਤੱਕ ਹੈ। ਅਗਰ ਆਪਾਂ ਕਹੀਏ ਉਹ ਚੱਲਣਾ ਕਦੋਂ ਸ਼ੁਰੂ ਕਰਦਾ ਹੈ, ਆਪਣਾ ਫਸਟ ਸਟੈਪ ਕਦੋਂ ਲੈਂਦਾ ਹੈ, ਤਾਂ ਇਹ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਕੁਛ 10 to 12 months ਦੇ ਵਿੱਚ, ਜਦੋਂ ਉਸਦੀ ਉਮਰ 10 to 12 or 11 months ਹੁੰਦੀ ਹੈ, ਤਾਂ ਉਹ ਹੌਲੀ ਹੌਲੀ ਚੱਲਣਾ ਸ਼ੁਰੂ ਕਰਦਾ ਹੈ, ਸਿੱਖਦਾ ਹੈ। ਠੀਕ ਹੈ। ਦੋਨਾਂ ਦੇ ਵਿੱਚ ਡਿਫਰੈਂਸ ਹੈ ਸਪੋਰਟ ਦੇ ਨਾਲ ਖੜਾ ਹੋਣ ਦੇ ਵਿੱਚ ਅਤੇ ਫਸਟ ਸਟੈਪ ਆਪਣੇ ਆਪ ਅੱਗੇ ਵਧਣ ਦੇ ਵਿੱਚ। ਕਲੀਅਰ। ਇਸ ਚੀਜ਼ ਨੂੰ ਧਿਆਨ ਵਿੱਚ ਰੱਖਿਓ। ਅਗਰ ਆਪਾਂ ਗੱਲ ਕਰੀਏ ਕਿ ਹੋਰ ਇਹਦੇ ਵਿੱਚ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ ਹੈ, ਹੋਲਡਿੰਗ ਐਨ ਓਬਜੈਕਟ ਵਿਦ ਇੰਡੈਕਸ ਫਿੰਗਰ ਐਂਡ ਥੰਬ। ਇੰਡੈਕਸ ਫਿੰਗਰ ਕੀ ਹੁੰਦੀ ਹੈ ਜੀ? ਇੰਡੈਕਸ ਫਿੰਗਰ ਆਪਣੇ ਕੋਲ ਹੁੰਦੀ ਹੈ ਜੋ ਥੰਬ ਦੇ ਨਾਲ ਵਾਲੀ। ਦੇਖੋ ਹੁਣ ਅਗਰ ਆਪਾਂ ਪੈੱਨ ਪਕੜਦੇ ਹਾਂ, ਤੁਸੀਂ ਸਭ ਨੇ ਓਬਵੀਅਸ ਹੈ ਨੋਟਸ ਬਣਾ ਰਹੇ ਹੋਵੋਗੇ, ਤੁਸੀਂ ਪੈੱਨ ਕਾਪੀ ਤੁਹਾਡੇ ਹੱਥ ਵਿੱਚ ਹੋਏਗਾ, ਤੁਸੀਂ ਅਗਰ ਪੈੱਨ ਪਕੜਦੇ ਹੋ ਤਾਂ ਪੈੱਨ ਤੁਸੀਂ ਕਿਹਦੇ ਨਾਲ ਪਕੜਦੇ ਹੋ? ਆਪਣੇ ਥੰਬ ਨਾਲ, ਜਿਹਨੂੰ ਆਪਾਂ ਅੰਗੂਠਾ ਵੀ ਕਹਿ ਦਿੰਦੇ ਹਾਂ, ਅਤੇ ਇੱਕ ਆਪਣੀ ਜੋ ਫਸਟ ਫਿੰਗਰ ਹੁੰਦੀ ਆ ਉਹਨੂੰ ਆਪਾਂ ਇੰਡੈਕਸ ਫਿੰਗਰ ਕਹਿੰਦੇ ਹਾਂ।
ਠੀਕ ਹੈ ਜੀ। ਜੋ ਅੰਗੂਠੇ ਦੇ ਨਾਲ ਵਾਲੀ ਫਸਟ ਫਿੰਗਰ ਹੁੰਦੀ ਹੈ, ਜਿਹਦੇ ਨਾਲ ਤੁਸੀਂ ਹੁਣ ਪੈੱਨ ਵੀ ਪਕੜਿਆ ਹੋਏਗਾ ਅੰਗੂਠੇ ਔਰ ਫਸਟ ਫਿੰਗਰ ਦੀ ਹੈਲਪ ਨਾਲ, ਉਹਨੂੰ ਆਪਾਂ ਇੰਡੈਕਸ ਫਿੰਗਰ ਕਹਿੰਦੇ ਹਾਂ। ਬੱਚੇ ਕੀ ਕਰਦੇ ਨੇ, ਨੌ ਦੇਖੋ 6 ਮੰਥ ਦੇ ਵਿੱਚ ਜਾਂ 5 ਮੰਥ ਦੇ ਵਿੱਚ, ਮੈਂ ਤੁਹਾਨੂੰ ਉੱਪਰ ਦੱਸਿਆ ਕਿ ਉਹ ਚੀਜ਼ਾਂ ਨੂੰ ਪਕੜਨਾ ਸ਼ੁਰੂ ਕਰ ਦਿੰਦੇ ਨੇ ਵਿਦ ਦ ਹੈਲਪ ਆਫ ਹੈਂਡ, ਹੱਥਾਂ ਦੀ ਮਦਦ ਨਾਲ ਉਹ ਪਕੜਨਾ ਸ਼ੁਰੂ ਕਰਦੇ ਨੇ। ਪਰ ਫਿੰਗਰਸ ਨੂੰ ਕਿਸ ਤਰੀਕੇ ਨਾਲ ਯੂਜ਼ ਕਰਨਾ, ਹੁਣ ਫਿੰਗਰਸ ਤਾਂ ਦੇਖੋ ਆਪਣੀਆਂ ਛੋਟੀਆਂ ਮਾਸਪੇਸ਼ੀਆਂ ਆ ਗਈਆਂ, ਇਹਨਾਂ ਨੂੰ ਯੂਜ਼ ਕਰਨ ਲਈ ਉਹਨੂੰ ਥੋੜ੍ਹਾ ਹੋਰ ਟਾਈਮ ਲੱਗੇਗਾ, ਠੀਕ ਹੈ। ਤਾਂ ਫਿੰਗਰਸ ਨੂੰ ਯੂਜ਼ ਕਰਨਾ ਸ਼ੁਰੂ ਕਰਦੇ ਨੇ, ਇੱਕ ਫਿੰਗਰਸ ਨਾਲ ਯੂਜ਼ ਕਰਕੇ, ਆਪਣੀ ਫਸਟ ਫਿੰਗਰ ਨੂੰ ਯੂਜ਼ ਕਰਕੇ ਚੀਜ਼ਾਂ ਨੂੰ ਪਕੜਨਾ, ਓਬਜੈਕਟਸ ਨੂੰ ਪਕੜਨਾ, ਹਲਕੇ ਹਲਕੇ ਓਬਜੈਕਟਸ ਨੂੰ, ਉਹ ਕਦੋਂ ਸ਼ੁਰੂ ਕਰ ਸਕਦੇ ਕਰ ਦਿੰਦੇ ਨੇ, 9 ਮੰਥ ਦੇ ਵਿੱਚ ਉਹ ਇਸ ਤਰੀਕੇ ਨੂੰ ਆਪਣੇ ਫਿੰਗਰਸ ਨੂੰ ਯੂਜ਼ ਕਰਨਾ ਸ਼ੁਰੂ ਕਰ ਦਿੰਦੇ ਨੇ। ਕਲੀਅਰ। ਨੈਕਸਟ ਅਗਰ ਆਪਾਂ ਗੱਲ ਕਰੀਏ ਪ੍ਰੋਪਰ ਵੇ ਨਾਲ ਚੱਲਣਾ ਕਦੋਂ ਸਟਾਰਟ ਕਰ ਦਿੰਦੇ ਨੇ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 9 ਮੰਥ ਦੇ ਵਿੱਚ ਜੀ ਉਹ ਕਿਸੇ ਚੀਜ਼ ਦੇ ਸਪੋਰਟ ਨਾਲ ਖੜਾ ਹੋਣਾ ਸ਼ੁਰੂ ਕਰ ਦਿੰਦੇ ਨੇ। 10 ਤੋਂ 12 ਦੇ ਵਿੱਚ ਉਹ ਆਪਣਾ ਪਹਿਲਾ ਸਟੈਪ ਲੈ ਲੈਂਦੇ ਨੇ, ਪ੍ਰੋਪਰ ਚੰਗੀ ਤਰ੍ਹਾਂ ਚੱਲਣਾ ਸਿੱਖ ਜਾਂਦੇ ਨੇ। ਕਦੋਂ ਸਿੱਖ ਜਾਂਦੇ ਨੇ, ਜਦੋਂ ਉਹ 14 ਜਾਂ 15 ਮਹੀਨੇ ਦੇ ਹੋ ਜਾਂਦੇ ਨੇ। 14 to 15 ਮੰਥ ਤੱਕ ਦੀ ਉਮਰ ਦੇ ਵਿੱਚ ਉਹ ਪ੍ਰੋਪਰ ਵੇ ਨਾਲ ਚੱਲਣਾ ਸ਼ੁਰੂ ਕਰ ਦਿੰਦੇ ਨੇ, ਠੀਕ ਹੈ ਜੀ। ਵਰਕਿੰਗ ਵੈਲ ਮਤਲਬ ਆਪਾਂ ਕਹੀਏ ਕਿ 1 ਸਾਲ + 2-3 ਮਹੀਨਿਆਂ ਦੇ ਅੰਦਰ ਅੰਦਰ ਬੱਚਾ ਬਹੁਤ ਵਧੀਆ ਤਰੀਕੇ ਨਾਲ ਚੱਲਣਾ ਸਿੱਖ ਲੈਂਦਾ ਹੈ। ਹੋ ਸਕਦਾ ਹੈ ਉਸਦੀ ਅਗਰ ਪ੍ਰੋਪਰ ਹੈਲਥ ਅੱਛੀ, ਮਤਲਬ ਕਹੀਏ ਕਿ ਪ੍ਰੋਪਰ ਉਹ ਨਹੀਂ ਕਰ ਪਾ ਰਿਹਾ, ਤਾਂ ਅੱਗੇ ਪਿੱਛੇ ਜਿਵੇਂ ਮੈਂ ਸਾਨੂੰ ਹਰ ਇੱਕ ਚੀਜ਼ 'ਚ ਦੱਸ ਰਹੀ ਹਾਂ ਕਿ ਹਰ ਇੱਕ ਬੱਚੇ ਦਾ ਅਲੱਗ ਅਲੱਗ ਹੁੰਦਾ ਹੈ, ਤਾਂ ਥੋੜ੍ਹਾ ਬਹੁਤ ਅੱਗੇ ਪਿੱਛੇ ਹੋ ਸਕਦਾ ਹੈ, ਬਟ ਆਪਾਂ 14 to 15 ਮੰਥ ਇਸਨੂੰ ਐਗਜੈਕਟ ਮੰਨ ਕੇ ਚੱਲਾਂਗੇ। ਸੈਂਸ ਔਰਗਨਸ ਦੀ ਅਗਰ ਆਪਾਂ ਗੱਲ ਕਰੀਏ, ਹਰ ਇੱਕ ਬੱਚਾ ਜਨਮ ਤੋਂ ਬਾਅਦ ਸਭ ਤੋਂ ਪਹਿਲਾਂ ਆਪਣੇ ਸੈਂਸ ਔਰਗਨਸ ਨੂੰ ਯੂਜ਼ ਕਰਦਾ ਹੈ, ਆਪਣੀ ਆਈਜ਼ ਨੂੰ ਯੂਜ਼ ਕਰਕੇ ਉਹ ਦੇਖਦਾ ਹੈ ਜੀ, ਅਰਜ਼ ਨੂੰ ਯੂਜ਼ ਕਰਕੇ ਉਹ ਸੁਣਦਾ ਹੈ, ਠੀਕ ਹੈ। ਇਹਨਾਂ ਨੂੰ ਯੂਜ਼ ਕਰਕੇ ਹੀ ਉਹ ਓਬਜ਼ਰਵ ਕਰਨਾ ਸ਼ੁਰੂ ਕਰਦਾ ਹੈ, ਠੀਕ ਹੈ। ਉਸ ਤੋਂ ਬਾਅਦ ਗੱਲ ਕਰੀਏ ਹੋਰ ਕਿਹੜੇ ਸੈਂਸ ਔਰਗਨਸ ਹੁੰਦੇ ਨੇ, ਨੋਜ਼ ਹੁੰਦੇ ਨੇ ਜਿਹਦੇ ਨਾਲ ਉਹ ਸਮੈਲ ਕਰਦਾ ਹੈ, ਸਕਿਨ ਨਾਲ ਉਹ ਫੀਲ ਕਰਦਾ ਹੈ, ਹੋਰ ਲਾਸਟ ਜੋ ਹੈ ਟੰਗ ਹੈ ਜਿਹਦੇ ਨਾਲ ਉਹ ਟੇਸਟ ਕਰਦਾ ਹੈ। ਤਾਂ ਸਿਮੀਲਰਲੀ ਆਪਾਂ ਕਹਿ ਸਕਦੇ ਹਾਂ ਕਿ ਓਬਜ਼ਰਵ ਕਰਦਾ ਹੈ ਹਰ ਇੱਕ ਚੀਜ਼ ਨੂੰ, ਤਾਂ ਕਿਸ ਤਰੀਕੇ ਨਾਲ ਕਰਦਾ ਹੈ ਆਪਣੇ ਸੈਂਸ ਔਰਗਨਸ ਨੂੰ ਯੂਜ਼ ਕਰਕੇ। ਕਲੀਅਰ। ਦੇਖੋ ਜੋ ਜਨਮ ਹੁੰਦਾ ਆਪਾਂ ਨੂੰ, ਜਦੋਂ ਇਹ ਚੀਜ਼ ਤਾਂ ਕਲੀਅਰ ਹੈ ਕਿ ਜਦੋਂ ਜਨਮ ਹੁੰਦਾ ਹੈ ਕਿਸੇ ਵੀ ਬੱਚੇ ਦਾ, ਅਗਰ ਆਪਾਂ ਉਸਨੂੰ ਪਕੜਦੇ ਹਾਂ ਤਾਂ ਹਰ ਇੱਕ ਦਾ ਇਹ ਕਹਿਣਾ ਹੁੰਦਾ ਕਿ ਇਸਦੇ ਸਿਰ ਦੇ ਨੀਚੇ ਜ਼ਰੂਰ ਹੱਥ ਰੱਖੋ। ਕਿਉਂ? ਕਿਉਂਕਿ ਉਸ ਟਾਈਮ 'ਤੇ ਉਹ ਆਪਣਾ ਜੋ ਸਿਰ ਹੈ ਉਸਨੂੰ ਸੰਭਾਲ ਨਹੀਂ ਪਾਉਂਦਾ ਹਲੇ, ਮਤਲਬ ਉਸਦੀ ਇੰਨੀ ਪਕੜ ਨਹੀਂ ਹੁੰਦੀ ਆਪਣੀ ਬੋਡੀ ਦੇ ਪਾਰਟਸ ਦੇ ਉੱਪਰ ਕਿ ਉਹ ਆਪਣੇ ਸਿਰ ਨੂੰ ਖੁਦ ਬ ਖੁਦ ਸੰਭਾਲ ਸਕੇ। ਔਰ ਇਹ ਵੀ ਚੀਜ਼ ਆਪਾਂ ਨੂੰ ਕਲੀਅਰਲੀ ਦੇਖਣ ਨੂੰ ਮਿਲਦੀ ਹੈ ਕਿ ਉਸਦਾ ਸਿਰ ਜੋ ਹੈ ਉਸਦਾ ਜੋ ਆਕਾਰ ਹੁੰਦਾ ਉਹ ਵੱਡਾ ਹੁੰਦਾ, ਰੇਸ਼ੋ ਦੇ ਵਿੱਚ ਨਹੀਂ ਹੁੰਦਾ। ਕਲੀਅਰ। ਜਿਹਦੇ ਕਰਕੇ ਆਪਾਂ ਨੂੰ ਪ੍ਰੋਪਰ ਇਸ ਵੱਲ ਧਿਆਨ ਦੇਣਾ ਪੈਂਦਾ ਹੈ। ਅਤੇ ਬਿਲਕੁਲ ਜਨਮ ਤੱਕ ਤਾਂ ਕੀ ਹੁੰਦਾ ਹੈ, ਸਾਡਾ ਜੋ ਸਿਰ ਦਾ ਆਕਾਰ ਹੁੰਦਾ ਉਹ ਵੀ ਬਹੁਤ ਵੱਡਾ ਹੁੰਦਾ ਹੈ ਸਾਡੇ, ਅਗਰ ਆਪਾਂ ਗੱਲ ਕਰੀਏ ਰੇਸ਼ੋ ਦੇ ਵਿੱਚ ਨਹੀਂ ਹੁੰਦਾ, ਸਿੰਪਲ ਸ਼ਬਦਾਂ ਵਿੱਚ ਕਹੀਏ ਇੱਕ ਪ੍ਰੋਪਰ ਰੇਸ਼ੋ ਦੇ ਵਿੱਚ ਹਲੇ ਉਹ ਨਹੀਂ ਆਇਆ ਹੁੰਦਾ। ਨੈਕਸਟ ਅਗਰ ਆਪਾਂ ਗੱਲ ਕਰੀਏ ਨੋਨ ਵਰਬਲ, ਸੈਮੀ ਵਰਬਲ ਅਤੇ ਵਰਬਲ, ਇੰਪੋਰਟੈਂਟ ਗੱਲ ਹੈ ਇਹ ਵੀ। ਦੇਖੋ ਬਚਪਨ ਦੇ ਵਿੱਚ ਕੀ ਹੁੰਦਾ, ਬੱਚੇ ਪਹਿਲੀ ਗੱਲ ਤਾਂ ਸ਼ੁਰੂ ਦੇ ਵਿੱਚ ਇੱਦਾਂ ਨਹੀਂ ਹੁੰਦਾ ਕਿ ਜਨਮ ਤੋਂ ਹੀ ਬੱਚੇ ਬੋਲਣਾ ਸ਼ੁਰੂ ਕਰ ਦਿੰਦੇ ਨੇ, ਠੀਕ ਹੈ, ਇੱਦਾਂ ਬਿਲਕੁਲ ਨਹੀਂ ਹੁੰਦਾ। ਜਨਮ ਦੇ ਬੱਚੇ ਸਿਰਫ ਰੋਂਦੇ ਨੇ, ਉਹ ਵੀ ਉਹਨਾਂ ਦੀ ਇੱਕ ਆਵਾਜ਼ ਹੁੰਦੀ ਹੈ ਸਿਰਫ, ਜਿਹਦੇ ਨਾਲ ਆਪਣੇ ਆਪ ਦੀਆਂ ਫੀਲਿੰਗਸ ਨੂੰ ਦੱਸ ਸਕਦੇ ਨੇ, ਠੀਕ ਹੈ। ਇਸ ਤੋਂ ਇਲਾਵਾ ਹੋਰ ਆਪਾਂ ਇਹ ਨਹੀਂ ਕਹਾਂਗੇ ਕਿ ਜਨਮ ਤੋਂ ਹੀ ਉਹਨਾਂ ਨੇ ਬੋਲਣਾ ਸ਼ੁਰੂ ਕਰਤਾ, ਪੋਸੀਬਲ ਨਹੀਂ ਹੈ। ਤਾਂ ਉਸ ਟਾਈਮ 'ਤੇ ਉਹ ਕੀ ਹੁੰਦੇ ਨੇ, ਨੋਨ ਵਰਬਲ ਹੁੰਦੇ ਨੇ, ਜਦੋਂ ਉਹ ਕੋਈ ਵੀ ਭਾਸ਼ਾ ਨੂੰ ਨਹੀਂ ਯੂਜ਼ ਕਰਦੇ, ਕੁਛ ਵੀ ਨਹੀਂ ਬੋਲ ਪਾਉਂਦੇ, ਠੀਕ ਹੈ। ਫਿਰ ਹੌਲੀ ਹੌਲੀ ਇੱਕ ਇੱਕ ਦੋ ਦੋ ਸ਼ਬਦ ਬੋਲਣਾ ਸਿੱਖਦੇ ਨੇ, ਲਾਈਕ ਦਾਦਾ, ਮਾਮਾ, ਚਾਚਾ, ਇਸ ਤਰੀਕੇ ਨਾਲ ਬੋਲਣ ਦੀ ਕੋਸ਼ਿਸ਼ ਕਰਦੇ ਨੇ, ਠੀਕ ਹੈ। ਆਪਣੇ ਪੇਰੈਂਟਸ ਨੂੰ ਕਾਪੀ ਕਰਦੇ ਨੇ, ਥੋੜ੍ਹਾ ਥੋੜ੍ਹਾ ਬੋਲਣ ਦੀ ਕੋਸ਼ਿਸ਼ ਕਰਦੇ ਨੇ, ਇੱਕ ਇੱਕ ਦੋ ਦੋ ਸ਼ਬਦ, ਤਾਂ ਉਸਨੂੰ ਆਪਾਂ ਕੀ ਕਹਾਂਗੇ ਜੀ, ਸੈਮੀ ਵਰਬਲ। ਫਿਰ ਥੋੜ੍ਹਾ ਥੋੜ੍ਹਾ ਹਲਕਾ ਹਲਕਾ, ਮਤਲਬ ਉਹਨਾਂ ਦੇ ਵਿੱਚ ਜੋ ਚੇਂਜ ਆ ਉਹ ਆਪਾਂ ਨੂੰ ਦੇਖਣ ਨੂੰ ਮਿਲਦਾ, ਥੋੜ੍ਹਾ ਥੋੜ੍ਹਾ ਪਕੜੋ ਮਜ਼ਬੂਤ ਕਰਨੀ ਸ਼ੁਰੂ ਕਰਦੇ ਨੇ, ਠੀਕ ਹੈ। ਉੱਥੇ ਕੀ ਹੋ ਜਾਂਦੇ ਨੇ, ਵਰਬਲ ਹੋ ਜਾਂਦੇ ਨੇ, ਭਾਸ਼ਾਈ ਹੋ ਜਾਂਦੇ ਨੇ। ਤਾਂ ਇਸ ਤਰੀਕੇ ਨਾਲ ਪ੍ਰੋਸੈਸਾਂ ਨੂੰ ਦੇਖਣ ਨੂੰ ਮਿਲਦਾ ਲੈਂਗੁਏਜ ਦੇ ਵਿੱਚ, ਅਗਰ ਆਪਾਂ ਗੱਲ ਕਰੀਏ ਭਾਸ਼ਾ ਦੇ ਵਿੱਚ, ਠੀਕ ਹੈ। ਇਮੀਟੇਸ਼ਨ ਕਰਦੇ ਨੇ ਜੀ ਇਸ ਪੀਰੀਅਡ ਦੇ ਵਿੱਚ ਬੱਚੇ। ਦੇਖੋ ਬਿਲਕੁਲ ਕਲੀਅਰ ਜੀ ਗੱਲ ਹੈ, ਛੋਟੇ ਬੱਚੇ ਸਾਹਮਣੇ ਤੁਸੀਂ ਕੋਈ ਐਕਟੀਵਿਟੀ ਕਰੋਗੇ ਉਹ ਤੁਹਾਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰੇਗਾ। 2 ਸਾਲ ਤੱਕ ਦਾ ਬੱਚਾ, ਬਹੁਤ ਸਾਨੂੰ ਇਹ ਚੀਜ਼ਾਂ ਹਰ ਇੱਕ ਬੱਚੇ ਦੇ ਵਿੱਚ ਨੋਟਿਸ ਕਰਨ ਨੂੰ ਮਿਲਦੀਆਂ ਨੇ। ਅਗਰ ਤੁਹਾਡੇ ਘਰ 'ਚ ਵੀ ਕੋਈ ਛੋਟਾ ਬੱਚਾ ਹੈ ਤਾਂ ਤੁਹਾਨੂੰ ਪਤਾ ਹੀ ਹੋਏਗਾ ਕਿ ਬੱਚੇ ਨਕਲ ਜ਼ਰੂਰ ਕਰਦੇ ਨੇ। ਤਾਂ ਬਿਲਕੁਲ ਇਮੀਟੇਸ਼ਨ ਮਤਲਬ ਨਕਲ ਵੀ ਸਾਨੂੰ ਇਸ ਪੀਰੀਅਡ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਅਗਰ ਆਪਾਂ ਗੱਲ ਕਰੀਏ ਅਕੋਰਡਿੰਗ ਟੂ ਡਾਕਟਰ ਹੋਲਕ, ਡਾਕਟਰ ਹੋਲਕ ਦੀ ਇੱਕ ਸਪੈਸ਼ਲ ਉਹਨਾਂ ਨੇ ਆਪਣੀਆਂ ਸਟੇਜਸ ਦੱਸੀਆਂ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੋ ਆਪਣਾ ਇਨਫੈਂਸੀ ਪੀਰੀਅਡ ਹੈ ਉਹ 0 to 2 ਸਾਲ ਤੱਕ, 0 to 2 ਹਫ਼ਤੇ ਤੱਕ ਦਾ ਹੁੰਦਾ। ਦੇਖੋ ਆਪਣੇ ਕੋਲ ਜੋ ਡਿਵੈਲਪਮੈਂਟ ਦਾ ਪੀਰੀਅਡ ਹੈ, ਇਨਫੈਂਸੀ ਪੀਰੀਅਡ ਹੈ, ਉਹ ਕਿੰਨਾ ਹੋਏਗਾ, 0 to 2 ਸਾਲ, ਈਅਰਸ ਦੀ ਗੱਲ ਕਰ ਰਹੇ ਹਾਂ ਇੱਥੇ ਆਪਾਂ। ਬਿਲਕੁਲ ਹੁੰਦਾ ਕਿ ਆਪਾਂ ਇਹੀ ਤਾਂ ਸਟੱਡੀ ਕਰ ਰਹੇ, ਇਨਫੈਂਸੀ ਪੀਰੀਅਡ 'ਚ ਮੈਂ ਸਾਨੂੰ ਕਿੰਨਾ ਕੁਛ ਦੱਸਿਆ, ਸਾਰਾ ਕੁਛ ਕਿਸ ਅਕੋਰਡਿੰਗ ਦੱਸਿਆ, 0 to 2 ਸਾਲ ਤੱਕ ਦੱਸਿਆ।
ਬਟ ਜਦੋਂ ਡਾਕਟਰ ਹੋਲੁਕ ਕਹਿੰਦੇ ਨੇ ਨਾ, ਜਦੋਂ ਡਾਕਟਰ ਹੋਲੁਕ ਨੇ ਉਹਨਾਂ ਦਾ ਕਹਿਣਾ ਹੈ ਕਿ ਜੋ ਇਨਫੈਂਸੀ ਪੀਰੀਅਡ ਹੁੰਦਾ ਉਹ 0 ਤੋਂ 2 ਹਫ਼ਤੇ ਤੱਕ ਦਾ ਹੁੰਦਾ। ਉਹਨਾਂ ਨੇ ਆਪਣੀ ਅਲੱਗ ਸਟੇਜਸ ਨੇ, ਦੇਖੋ ਪੈਜੇ ਦੀਆਂ ਅਲੱਗ ਸਟੇਜਸ ਨੇ, ਹੋਲੁਕ ਦੀਆਂ ਅਲੱਗ ਸਟੇਜਸ ਨੇ, ਆਪਾਂ ਹਰ ਇੱਕ ਨੂੰ ਸਟੱਡੀ ਕਰਾਂਗੇ। ਡਾਕਟਰ ਹੋਲੁਕ ਦੇ ਅਕੋਰਡਿੰਗ ਜੋ ਇਨਫੈਂਸੀ ਪੀਰੀਅਡ ਹੁੰਦਾ ਉਹ 0 ਤੋਂ 2 ਹਫ਼ਤੇ ਤੱਕ ਦਾ ਹੁੰਦਾ। ਸਿੰਪਲ ਸ਼ਬਦਾਂ ਵਿੱਚ ਕਹੀਏ, ਪਹਿਲੇ 14 ਦਿਨ ਜਨਮ ਤੋਂ ਬਾਅਦ ਜਿਹੜੇ ਪਹਿਲਾਂ 14 ਦਿਨ ਹੁੰਦੇ ਨੇ ਜਾਂ ਪਹਿਲੇ 2 ਹਫ਼ਤੇ ਹੁੰਦੇ ਨੇ ਉਹਨੂੰ ਸਿਰਫ ਇਨਫੈਂਸੀ ਪੀਰੀਅਡ ਕਿਹਾ ਗਿਆ। ਅਤੇ ਉਸਨੂੰ ਸਭ ਤੋਂ ਡੇਂਜਰਸ ਪੀਰੀਅਡ ਆਫ ਲਾਈਫ ਕਿਹਾ ਕਿਹਨਾਂ ਨੇ? ਹੋਲੁਕ ਨੇ। ਅਗਰ ਤੁਹਾਡੇ ਕੋਲ ਕੁਸ਼ਚਨ ਆ ਜਾਂਦਾ ਜੀ ਕਿ ਡਾਕਟਰ ਹੋਲੁਕ ਦੇ ਅਕੋਰਡਿੰਗ ਦਾ ਡੇਂਜਰਸ ਪੀਰੀਅਡ ਆਫ ਲਾਈਫ ਕਿਹੜਾ, ਉੱਥੇ ਤੁਹਾਨੂੰ ਆਪਸ਼ਨ ਦੇ ਦਿੱਤੇ ਜਾਂਦੇ ਨੇ, ਇਨਫੈਂਸੀ ਪੀਰੀਅਡ ਹੈ ਜਾਂ ਅਡੋਲਸੈਂਸ ਹੈ ਜਾਂ ਦੋ ਹੋਰ ਆਪਸ਼ਨ ਤੁਹਾਡੇ ਸਾਹਮਣੇ ਆ ਜਾਂਦੀਆਂ ਨੇ, ਤਾਂ ਉੱਥੇ ਜੋ ਆਪਣਾ ਰਾਈਟ ਆਂਸਰ ਹੋਏਗਾ ਉਹ ਹੋਏਗਾ ਇਨਫੈਂਸੀ ਪੀਰੀਅਡ, ਕਿਉਂਕਿ ਉੱਥੇ ਗੱਲ ਕੀਤੀ ਗਈ ਹੈ ਡਾਕਟਰ ਹੋਲੁਕ ਦੇ ਦੁਆਰਾ। ਕਿਉਂਕਿ ਡਾਕਟਰ ਹੋਲੁਕ ਨੇ ਕਿਹਾ ਕਿ ਜਨਮ ਤੋਂ ਬਾਅਦ ਪਹਿਲੇ 14 ਦਿਨ ਨੇ ਜੋ ਬੱਚੇ ਲਈ ਬਹੁਤ ਹੀ ਨਾਜ਼ੁਕ ਹੁੰਦੇ ਨੇ, ਉਸਨੂੰ ਬਹੁਤ ਸੰਭਾਲ ਕੇ ਰੱਖਣ ਦੀ ਜ਼ਰੂਰਤ ਹੁੰਦੀ ਹੈ। ਕਲੀਅਰ? ਤਾਂ ਬਿਲਕੁਲ ਡੇਂਜਰਸ ਪੀਰੀਅਡ ਆਫ ਲਾਈਫ ਦੇ ਨਾਲ ਉਹਨਾਂ ਨੇ ਇਹਨੂੰ ਦੱਸਿਆ ਹੈ। ਅੱਗੇ ਅਗਰ ਆਪਾਂ ਗੱਲ ਕਰੀਏ, ਜੇ ਬੀ ਵੋਟਸਨ ਨੇ ਇੱਕ ਵਰਡ ਦਿੱਤਾ ਸੀ ਜਿਹਨੂੰ ਆਪਾਂ ਫਾਲ ਕਹਿੰਦੇ ਹਾਂ। ਉਹਨਾਂ ਨੇ ਕਿਹਾ ਸੀ ਕਿ 3 ਫੀਲਿੰਗਸ ਨੇ ਜੋ ਬੱਚੇ ਦੇ ਅੰਦਰ ਜਨਮ ਤੋਂ ਹੀ ਹੁੰਦੀਆਂ ਨੇ। ਜਨਮ ਤੋਂ ਹੀ ਉਹਨਾਂ ਦੇ ਅੰਦਰ ਫੀਅਰ ਵੀ ਹੁੰਦਾ, ਮਤਲਬ ਡਰ ਵੀ ਹੁੰਦਾ, ਐਂਗਰ ਵੀ ਹੁੰਦਾ, ਮਤਲਬ ਗੁੱਸਾ ਵੀ ਹੁੰਦਾ, ਔਰ ਅਗਰ ਆਪਾਂ ਗੱਲ ਕਰੀਏ ਲਵ ਵੀ ਹੁੰਦਾ, ਮਤਲਬ ਪਿਆਰ ਵੀ ਹੁੰਦਾ। ਇਹ ਤਿੰਨੇ ਚੀਜ਼ਾਂ ਜੋ ਤਿੰਨੇ ਫੀਲਿੰਗਸ ਨੇ, ਤਿੰਨੇ ਸੰਵੇਗ ਨੇ, ਤਿੰਨੇ ਫੀਲਿੰਗਸ ਨੇ, ਇਹ ਬੱਚੇ ਦੇ ਅੰਦਰ ਜਨਮ ਤੋਂ ਹੀ ਹੁੰਦੀਆਂ ਨੇ, ਸਟਾਰਟਿੰਗ ਤੋਂ ਹੀ ਹੁੰਦੀਆਂ ਨੇ। ਇਹ ਵਰਡ ਫੋਲ ਕਿਹਨਾਂ ਨੇ ਦਿੱਤਾ ਸੀ? ਜੇ ਬੀ ਵੋਟਸਨ ਨੇ ਦਿੱਤਾ ਸੀ, ਜਿਹਦੇ ਵਿੱਚ ਐਫ ਮਤਲਬ ਫੀਅਰ, ਏ ਮੀਨਸ ਐਂਗਰ, ਔਰ ਐਲ ਮੀਨਸ ਕੀ ਹੁੰਦਾ ਜੀ? ਲਵ ਹੁੰਦਾ। ਠੀਕ ਹੈ ਜੀ, ਇਸ ਗੱਲ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਅੱਗੇ ਅਗਰ ਆਪਾਂ ਗੱਲ ਕਰੀਏ, ਇੱਕ ਹੋਰ ਜੋ ਸਾਈਕੋਲੋਜਿਸਟ ਨੇ ਸਾਡੇ ਕੋਲ ਨਿਕਲ ਕੇ ਆਉਂਦੇ ਨੇ, ਵੈਲੈਂਟਾਈਨ, ਉਹਨਾਂ ਨੇ ਕਿਹਾ ਸੀ ਕਿ ਜੋ ਆਪਣੇ ਕੋਲ ਆਈਡਲ ਪੀਰੀਅਡ ਹੁੰਦਾ ਜੀ ਲਾਈਫ ਦਾ, ਉਹ ਕਿਹੜਾ ਹੁੰਦਾ? 0 ਤੋਂ 2 ਸਾਲ ਤੱਕ ਦਾ ਸਮਾਂ ਹੁੰਦਾ। ਕਿਉਂ? ਇਹਦੇ ਵਿੱਚ ਬੱਚਾ ਜਿਸ ਤਰੀਕੇ ਨਾਲ ਬਣੇਗਾ, ਜਿਸ ਤਰੀਕੇ ਨਾਲ ਉਸਨੂੰ ਆਪਾਂ ਮਤਲਬ ਦੇਖਾਂਗੇ ਕਿ ਕੀ ਉਹ ਸਿੱਖਦਾ ਹੈ 0 ਤੋਂ 2 ਸਾਲ ਦੇ ਵਿੱਚ, ਅੱਗੇ ਵੀ ਸਾਨੂੰ ਸਾਰੀ ਉਮਰ ਦੇ ਵਿੱਚ ਲਗਭਗ ਉਹੀ ਸਾਰੀਆਂ ਉਸੇ ਤਰੀਕੇ ਦਾ ਨੇਚਰ, ਉਹੀ ਸਭ ਕੁਛ ਆਪਾਂ ਨੂੰ ਉਹਦੇ ਵਿੱਚ ਨਜ਼ਰ ਆਏਗਾ। ਸਿਗਮੰਡ ਫ੍ਰੋਇਡ ਦਾ ਕਹਿਣਾ ਸੀ ਕਿ ਜੋ ਇਨਫੈਂਸੀ ਪੀਰੀਅਡ ਹੁੰਦਾ ਜੀ ਉਹ 0 ਤੋਂ 5 ਸਾਲ ਦਾ ਹੁੰਦਾ। ਅਲੱਗ ਅਲੱਗ ਸਾਈਕੋਲੋਜਿਸਟ ਦੇ, ਜਿਵੇਂ ਕਿ ਮੈਂ ਤੁਹਾਨੂੰ ਉੱਪਰ ਵੀ ਦੱਸਿਆ ਕਿ ਅਲੱਗ ਅਲੱਗ ਵਿਊਜ਼ ਨੇ। ਹੋਲੁਕ ਨੇ ਕਿਹਾ ਸੀ ਕਿ 2 ਹਫ਼ਤੇ ਤੱਕ ਦਾ ਇਨਫੈਂਸੀ ਪੀਰੀਅਡ ਹੈ। ਪਿਆਜੇ ਦਾ ਕਹਿਣਾ ਹੈ ਕਿ 0 ਤੋਂ 2 ਸਾਲ ਤੱਕ ਦਾ ਹੈ। ਅਗਰ ਆਪਾਂ ਨੋਰਮਲੀ ਜਨਰਲ ਜੀ ਗੱਲ ਕਰੀਏ, ਜਿਵੇਂ ਕਿ ਹੁਣ ਆਪਾਂ ਜਨਰਲ ਕਰ ਰਹੇ ਹਾਂ, ਬਿਲਕੁਲ ਹੀ ਡਿਵੈਲਪਮੈਂਟ ਦੀਆਂ ਸਟੇਜਸ ਕਰ ਰਹੇ ਹਾਂ, ਕਿਸੇ ਸਾਈਕੋਲੋਜਿਸਟ ਦੇ ਅਕੋਰਡਿੰਗ ਨਹੀਂ ਕਰ ਰਹੇ, ਬਿਲਕੁਲ ਜਿਵੇਂ ਡਿਵੈਲਪਮੈਂਟ ਦੀਆਂ ਸਟੇਜਸ ਦੱਸੀਆਂ ਜਾਂਦੀਆਂ ਨੇ ਬਿਲਕੁਲ ਉਸੇ ਤਰੀਕੇ ਨਾਲ ਕਰ ਰਹੇ ਹਾਂ, ਅਤੇ ਉਹਦੇ ਵਿੱਚ ਵੀ ਆਪਾਂ ਕਿੰਨਾ ਟਾਈਮ ਲਵਾਂਗੇ ਜੀ? 0 ਤੋਂ 2। ਇੱਥੇ ਤੁਸੀਂ ਧਿਆਨ ਰੱਖਣਾ ਕਿ ਕੁਸ਼ਚਨ ਦੇ ਵਿੱਚ ਅਗਰ ਕਿਸੇ ਸਾਈਕੋਲੋਜਿਸਟ ਦਾ ਵਰਣਨ ਕੀਤਾ ਗਿਆ ਤਾਂ ਉਸ ਸਾਈਕੋਲੋਜਿਸਟ ਦੇ ਅਕੋਰਡਿੰਗ ਕੀ ਕਿਹਾ ਗਿਆ, ਉਸ ਚੀਜ਼ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਜਿਵੇਂ ਸਿਗਮੰਡ ਫ੍ਰੋਇਡ ਦੀ ਅਗਰ ਗੱਲ ਕਰ ਦਿੱਤੀ ਜਾਂਦੀ ਹੈ ਕੁਸ਼ਚਨ ਦੇ ਵਿੱਚ, ਤਾਂ ਉਹਨਾਂ ਦੇ ਅਕੋਰਡਿੰਗ ਇਨਫੈਂਸੀ ਪੀਰੀਅਡ ਦਾ ਟਾਈਮ ਕਿੰਨਾ ਹੈ ਜੀ? 0 ਤੋਂ 5 ਸਾਲ ਤੱਕ ਦੇ। ਠੀਕ ਹੈ, ਅਤੇ ਉਹਨਾਂ ਨੇ ਕਿਹਾ ਸੀ ਕਿ ਅੰਤਰਮੁਖੀ ਹੈ, ਇੰਟੋਵਰਟ ਹੈ, ਮਤਲਬ ਇੱਕ ਤਰੀਕੇ ਨਾਲ ਇਸ ਸਮੇਂ ਦੇ ਵਿੱਚ ਪਹਿਲੇ 5 ਸਾਲਾਂ ਦੇ ਵਿੱਚ ਬੱਚੇ ਦਾ ਨਿਰਮਾਣ ਹੋ ਜਾਂਦਾ ਹੈ। ਇਨ ਦਾ ਫਿਊਚਰ ਉਹ ਕਿਸ ਤਰੀਕੇ ਦਾ ਪਰਸਨ ਬਣੇਗਾ ਉਹ ਸਾਨੂੰ ਪਹਿਲੇ 5 ਸਾਲਾਂ ਦੇ ਵਿੱਚ ਪਤਾ ਲੱਗ ਜਾਂਦਾ। ਠੀਕ ਹੈ, ਉਹਦੀਆਂ ਜੋ ਆਦਤਾਂ ਨੇ, ਉਹਨੂੰ ਜੋ ਜੋ ਸਿਖਾਇਆ ਜਾਂਦਾ ਜਾਂ ਉਹ ਜੋ ਜੋ ਐਕਟੀਵਿਟੀਜ਼ ਜਾਂ ਜੋ ਜੋ ਹਰਕਤਾਂ ਜਾਂ ਗੁਣਾਂ ਨੂੰ ਉਹ ਗ੍ਰਹਿਣ ਕਰਦਾ, ਜੋ ਜੋ ਐਕਟੀਵਿਟੀਜ਼ ਉਹ ਕਰਦਾ ਸਿੱਖਦਾ, ਉਹ ਸਭ ਕੁਛ ਇੱਕ ਤਰੀਕੇ ਨਾਲ ਉਸਦਾ ਨਿਰਮਾਣ ਕਰਦੀਆਂ ਨੇ। ਸਧਾਰਨ ਸ਼ਬਦਾਂ ਦੇ ਵਿੱਚ ਪਹਿਲੇ 5 ਸਾਲਾਂ ਵਿੱਚ ਆਪਾਂ ਇਹ ਦੇਖ ਸਕਦੇ ਹਾਂ ਕਿ ਪੂਰੀ ਲਾਈਫ ਦੇ ਵਿੱਚ ਉਹ ਪਰਸਨ ਕਿਸ ਤਰੀਕੇ ਦਾ ਹੋਏਗਾ। ਠੀਕ ਹੈ ਜੀ, ਇਹ ਕਿਹਨਾਂ ਦਾ ਕਹਿਣਾ ਸੀ? ਸਿਗਮੰਡ ਫ੍ਰੋਇਡ ਦਾ ਕਹਿਣਾ ਸੀ। ਅੱਗੇ ਵੱਧਦੇ ਹਾਂ, ਅੱਗੇ ਅਗਲੀ ਸਟੇਜ ਵੱਲ ਚੱਲਦੇ ਹਾਂ, ਅਗਲੇ ਪੀਰੀਅਡ ਵੱਲ ਚੱਲਦੇ ਹਾਂ, ਜੋ ਕਿ ਹੈ ਚਾਈਲਡਹੁੱਡ, ਜਿਹਨੂੰ ਆਪਾਂ ਬਾਲ ਅਵਸਥਾ ਵੀ ਕਹਿੰਦੇ ਹਾਂ। ਦੇਖੋ, ਚਾਈਲਡਹੁੱਡ ਬਹੁਤ ਇੰਪੋਰਟੈਂਟ ਹੈ, ਇਹ 2 ਤੋਂ 12 ਸਾਲ ਤੱਕ ਦੀ ਹੁੰਦੀ ਹੈ। 2 ਤੋਂ 12 ਸਾਲ ਨੂੰ ਇਹਨਾਂ ਨੇ 2 ਪਾਰਟਸ ਦੇ ਵਿੱਚ ਵੰਡਿਆ ਹੈ। ਇੱਕ ਹੈ ਅਰਲੀ ਚਾਈਲਡਹੁੱਡ, ਮਤਲਬ ਇਹ ਹੈ 2 ਤੋਂ ਲੈ ਕੇ 6 ਸਾਲ ਤੱਕ ਦਾ ਸਮਾਂ। ਠੀਕ ਹੈ, ਇੱਕ ਹੈ ਲੇਟਰ ਚਾਈਲਡਹੁੱਡ, ਇਹ ਹੈ 6 ਤੋਂ ਲੈ ਕੇ 12 ਸਾਲ ਤੱਕ ਦਾ ਸਮਾਂ, ਜਾਂ ਫਿਰ 7 ਤੋਂ ਲੈ ਕੇ ਵੀ ਕਹਿ ਸਕਦੇ ਹੋ ਤੁਸੀਂ। ਠੀਕ ਹੈ, 12 ਸਾਲ ਤੱਕ ਦਾ ਸਮਾਂ, ਤਾਂ ਇਸ ਤਰੀਕੇ ਨਾਲ 2 ਪਾਰਟਸ ਦੇ ਵਿੱਚ ਉਸਨੂੰ ਡਿਵਾਈਡ ਕੀਤਾ ਗਿਆ ਚਾਈਲਡਹੁੱਡ ਨੂੰ। ਇੱਕ ਹੈ ਅਰਲੀ ਚਾਈਲਡਹੁੱਡ, ਦੂਸਰਾ ਹੈ ਲੇਟਰ ਚਾਈਲਡਹੁੱਡ। ਹੁਣ ਇਹ ਚੀਜ਼ ਤਾਂ ਸਾਰਿਆਂ ਨੂੰ ਪਤਾ ਹੈ ਜੀ, ਹਾਂਜੀ ਡਿਵਾਈਡ ਕੀਤਾ ਹੈ ਜੀ। ਕਿਹਨਾਂ ਨੇ ਡਿਵਾਈਡ ਕੀਤਾ ਹੈ? ਹੋਲੁਕ ਨੇ ਕੀਤਾ ਹੈ। ਹੋਲੁਕ ਸੀ ਜਿਨ੍ਹਾਂ ਨੇ ਇਸਨੂੰ 2 ਭਾਗਾਂ ਵਿੱਚ ਵੰਡਿਆ। ਕਿਸ ਤਰੀਕੇ ਨਾਲ ਵੰਡਿਆ? ਅਰਲੀ ਚਾਈਲਡਹੁੱਡ ਦੇ ਵਿੱਚ ਅਤੇ ਲੇਟਰ ਚਾਈਲਡਹੁੱਡ ਦੇ ਵਿੱਚ। ਠੀਕ ਹੈ, ਇਹ ਜ਼ਰੂਰ ਆਪਣੇ ਮਾਇੰਡ ਦੇ ਵਿੱਚ ਰੱਖਿਓ ਕਿ ਕਿਹੜੇ ਸਾਈਕੋਲੋਜਿਸਟ ਨੇ ਇਸਨੂੰ 2 ਭਾਗਾਂ ਵਿੱਚ ਵੰਡਿਆ? ਹੋਲੁਕ ਨੇ, ਡਾਕਟਰ ਹੋਲੁਕ ਨੇ। ਇਸ ਨੂੰ ਅਨੋਖਾ ਕਾਲ ਵੀ ਕਿਹਾ ਜਾਂਦਾ ਹੈ ਅਗਰ ਆਪਾਂ ਗੱਲ ਕਰੀਏ ਚਾਈਲਡਹੁੱਡ ਦੀ। ਠੀਕ ਹੈ, ਅਤੇ ਥੋੜ੍ਹਾ ਡਿਸਕਸ ਕਰਦੇ ਹਾਂ ਅਰਲੀ ਚਾਈਲਡਹੁੱਡ ਕੀ ਹੈ ਅਤੇ ਲੇਟਰ ਚਾਈਲਡਹੁੱਡ ਕੀ ਹੈ। ਅਰਲੀ ਚਾਈਲਡਹੁੱਡ ਜਿਹਨੂੰ ਆਪਾਂ ਪੂਰਵ ਬਾਲ ਅਵਸਥਾ ਵੀ ਕਹਿੰਦੇ ਹਾਂ। ਠੀਕ ਹੈ, 2 ਤੋਂ 6 ਸਾਲ ਤੱਕ ਦਾ ਮੈਂ ਹੁਣੀ ਹੁਣੀ ਤੁਹਾਨੂੰ ਦੱਸ ਕੇ ਹਾਂ ਕਿ ਇਹ ਸਮਾਂ ਹੁੰਦਾ, 2 ਤੋਂ 6 ਸਾਲ ਤੱਕ ਦਾ ਸਮਾਂ ਇਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ, ਅਤੇ ਜ਼ਰੂਰ ਇਹਦੇ ਵਿੱਚ ਦੇਖਦੇ ਹਾਂ।
देखो 2 to 6 साल तक के आप इनू डिस्कस करिए, इनू टॉय एज के नाम नाल भी जाना जाता है क्योंकि इस विच बच्चे की हैं टॉयज के नाल खेलते हैं। इस विच कोई डाउट नहीं है कि 2 to 6 साल की उम्र आप कह सकते हैं टॉयज भी कह सकते हैं। इंपोर्टेंट वर्ड है ये बहुत ज़्यादा। कई बार थोड़ा क्वेश्चन पूछ लिया जाता है कि टॉय एज के मतलब उत्थे अर्ली चाइल्डहुड नहीं मैनशन किया हों, उत्थे मैनशन किया हों टॉय एज, तो उत्थे कन्फ्यूज नहीं होना टॉय एज से अर्ली चाइल्डहुड की होंगी है जी, सेम होंगी है। नैक्सट अगर आप गल करिए प्री स्कूल एज इसनों किया जाता है जिन्हों अजक आप प्ले वे भी कह दें, मतलब बच्चे थोड़ा बहुत हल्का इनू इतने अपने को जो बच्चे सीखते हैं ना इनफोरमल वे सीखते हैं। इनफोरमल किमें कहीए, इनफोरमल वे दे विच सीखते हैं मतलब खेड खेड दे विच बच्चों नू सिखा दिता जाता है, ठीक है, गेम्स दे विच बच्चों नू सिखा दिता जाता, उन्होंने प्रोपर रूल्स रेगुलेशनस नहीं समझाए जाते। खेलते खेलते अगर आप गल करिए बच्चों नू आप गार्डन दे विच लै गए, उत्थे उन्होंने खेल खेल दे विच दस्या गया कि यह प्लांट्स ने फ्लावर्स ने ये कि फ्लावर्स ने, खेलते खेलते बच्चों नू बहुत सारे फ्लावर्स के नाम याद करवा दिए गए, तो कुछ इस तरीके नाल उन्होंने स्टडी करवाई जाती है इनफोरमल दे विच प्ले वे दे विच, ठीक है जी। खेडते खेडते आप सिंपल शब्द में कह दें तो बिल्कुल प्री स्कूल एज होंगी है जिथे इनफोरमल वे नाल बच्चे सीखते हैं। प्री गैंग एज होंगी है, प्री गैंग एज का मतलब यह है कि बच्चे बाहर जरूर खेडते हैं अपने फ्रेंड्स नाल जरूर खेडते हैं, बट उन्होंने एक पक्की इदा नहीं होंगे कि एक ग्रुप के फिक्स हो गए कि हाँ जी मेरा ग्रुप, जिमें कि आप देखते हैं कि बच्चे फ्रेंड्स बना लेंगे ने अपने ग्रुप्स बना लेंगे ने, तो हले इस उम्र के ये चीज़ नहीं होंगी, वो खेलते जरूर ने बट हले फिक्स नहीं होए किसी ग्रुप के प्री होंगे ने, प्री गैंग एज इसको कहा जाता है, ठीक है। नैक्सट अगर आप गल करिए पीरियड ऑफ इमेजिनेशन, आप बहुत सारे बच्चों देखते हैं कि बच्चों को कहानियां बहुत पसंद होंदिया ने, कहानियां जो आप उन्होंने सुनाने तो अपने माइंड के उस कहानी को इमेजिन करते हैं, कल्पना करते हैं उस चीज़ की, आप उन्होंने सुनाने तो अपने माइंड के इमेजिज उस तरीके बनाया ने, मतलब पीरियड ऑफ इमेजिनेशन होंगे यह बो उन्होंने इमेजिनेशन करते हैं वो पसंद होंगी है। इमिटेशन बिल्कुल कॉपी करते हैं, इमिटेशन करते हैं, नकल करते हैं, मोस्टली देखा जाता है कि गर्ल्स ने जो अपनी मदर की नकल कर दिया ने किस तरीके किचन की कुकिंग करना, या फिर बहुत सारी गर्ल्स ने आप देखे कि टीचर की नकल कर दिया ने अपने टीचर की तरह बिहेवियर करने की कोशिश कर दिया ने, मैम की तरह पढ़ाने की कोशिश करते हैं। क्लीयर, अगर आप गल करिए जो बॉयज़ ने अपने फादर की कॉपी करते हैं, मतलब बहुत सारे इस तरीके के जो व्यू ने नॉर्मली घर देखने को मिलते हैं कि जिस तरीके अगर उसके पापा शेव कर रहे हैं तो वह भी बिल्कुल अगले दिन आपको ये चीज़ देखने को मिलती है कि उन्होंने तरह कॉपी करके बिल्कुल उम्मीद ही बिहेवियर करने की कोशिश कर रहा है, तो नकल जरूर करते हैं इस जिसनों आप कहने इमिटेशन कहने। नैक्सट अगर आप गल करिए सेंसिटिव पीरियड ऑफ लैंग्वेज डिवेलपमेंट, देखो ये की होंगे बच्चों की जो लैंग्वेज है वो डिवेलपमेंट हो रही होंगी है, भाषा सीख लेंगे ने 0 to 2 साल के उन्होंने पता लग जाता है कि उन्होंने केड़ी भाषा नू मतलब मदर टंग केड़ी है उन्होंने, मतलब जिस तरीके का घर का इनवायरमेंट उस तरीके भाषा अपनी मदर टंग बोलनी शुरू कर देंगे ने, बट उसनों प्रोपर वे कदों सीखते हैं जी अर्ली चाइल्डहुड के, ताई कहा जाता है कि जो सेंसिटिव पीरियड है यह लैंग्वेज डिवेलपमेंट का, क्योंकि ये बच्चे प्रोपर वे अपनी जो लैंग्वेज है उन्होंने सीख लेंगे ने। हुण इत्थे डिपेंड करता है कि वह लैंग्वेज सही सीखते हैं या गलत सीखते हैं, ठीक है, इसलिए इसमें सेंसिटिव पीरियड मनिया जाता है क्योंकि पूरी दी पूरा लैंग्वेज डिवेलपमेंट ये एक तरीके हो जाता है। 6 to 5 साल तक का बच्चा एक प्रोपर वे अपनी मदर टंग उपर पकड़ मजबूत कर लेंदा है। नैक्सट अगर आप गल करिए बिल्कुल प्रीटेंटेड प्ले होंगे ये प्ले होंगे सॉरी आई हैंड कोऑर्डिनेशन ये बनाते हैं, देखो जो आप बच्चों को प्री स्कूल के भेजते हैं जो उन्होंने थोड़ा बहुत लिखवाने की कोशिश करते हैं प्री स्कूल के, फिर अगर आप गल करिए अजक बहुत छोटी उम्र के प्लेवेज है ना देखने मिलते हैं, बट बहुत सारे पहले अगर आप गल करिए कि घर के भी अगर मदर फादर या फिर अगर आप गल करिए उन्होंने पेरेंट्स उन्होंने पढ़ाने की कोशिश करते हैं, उन्होंने मॉम डैड उन्होंने पढ़ाने की कोशिश करते हैं, तो उन्होंने लिखना सिखाते हैं, लिखना सिखाने लिए उसको समझाया जाता है कि उसने पेंसिल को किदा पकड़ना है, उसने अपने लिखना किदा है, मतलब उसका आई हैंड कोऑर्डिनेशन बनाने उसकी हेल्प करते हैं, उसको सिखाया जाता है, ये सीखता है कि किस तरीके पेंसिल पकड़ के लिखना है, उसको मूव करना है, आईज से हैंड का कोऑर्डिनेशन बनाना है, ठीक है जी। नैक्सट अगर आप गल करिए बहुत क्रियोसिटी होंगी है इस एज के बच्चों के, हर एक चीज़ में वो क्रियोसिटी देखते हैं, ठीक है। स्लो फिजिकल ग्रोथ, जिमें कि मैं सुन दसिया कि इनफेंसी पीरियड के होंगे फिजिकल ग्रोथ बहुत तेजी होंगे, एकदम जी मतलब चेंजेस आप 2 साल के अंदर अंदर बहुत देखने मिलते हैं, बट 2 to 6 साल के जो फिजिकल ग्रोथ होंगी है जी वो इन्नी फास्ट नहीं होंगी, वो की होंगी है स्लो होंगी है, ठीक है। अगे अगर आप गल करिए ईगोसेंट्रिक, मतलब बच्चे ये ईगोसेंट्रिक होंगे ने, इतने सेंट्रिक जरूर कर लियो, तुम ईगोसेंट्रिक होंगे ने बच्चे अपने मतलब उन्होंने ज़्यादा ध्यान मैं वाल होंगे कि मैं किस तरीके
ਆਪਾਂ ਕਹੀਏ ਕਿ ਵੀ ਮੇਰਾ ਹੈ ਵੀ ਮੇਰਾ ਹੈ, ਠੀਕ ਹੈ, ਤਾਂ ਮਤਲਬ ਈਗੋਸੈਂਟ੍ਰਿਕ ਬੱਚੇ ਜ਼ਰੂਰ ਹੁੰਦੇ ਨੇ। ਅਤੇ ਇਹ ਗੱਲ ਕਿਹਨਾਂ ਨੇ ਕਹੀ ਸੀ ਕਿ ਪਿਆਜੇ ਨੇ ਕਹੀ ਸੀਗੀ, ਉਹਨਾਂ ਨੇ ਕਿਹਾ ਸੀ ਕਿ ਅਰਲੀ ਚਾਈਲਡਹੁੱਡ ਦੇ ਵਿੱਚ ਬੱਚੇ ਕੀ ਹੁੰਦੇ ਹਨ, ਈਗੋਸੈਂਟ੍ਰਿਕ ਹੁੰਦੇ ਹਨ, ਮਤਲਬ ਆਪਣੇ ਆਪ ਵੱਲ ਉਹ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਦਿੰਦੇ ਹਨ। ਡਿਫਰੈਂਸ ਕਿਸ ਚੀਜ਼ ਦਾ ਡਿਫਰੈਂਸ ਇੱਥੇ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਨੂੰ ਓਬਜੈਕਟਸ ਦੇ ਵਿੱਚ ਇੱਥੇ ਲਿਖ ਲਿਓ ਤੁਸੀਂ ਓਬ ਨੋਟਸ ਦੇ ਵਿੱਚ ਕਿ ਓਬਜੈਕਟਸ ਦੇ ਵਿੱਚ ਕੀ ਕਾਰਨ ਪਤਾ ਲੱਗ ਜਾਂਦਾ, ਉਹਨਾਂ ਨੂੰ ਡਿਫਰੈਂਸ ਪਤਾ ਲੱਗ ਜਾਂਦਾ ਕਿ ਇਹ ਚੀਜ਼ ਹਲਕੀ ਹੈ, ਇਸਨੂੰ ਮੈਂ ਚੱਕ ਸਕਦਾ ਹਾਂ, ਉਹ ਚੀਜ਼ ਹੈਵੀ ਹੈ, ਉਹ ਮੇਰੇ ਤੋਂ ਨਹੀਂ ਚੱਕੀ ਜਾਣੀ। ਅਤੇ ਇਹ ਜੋ ਡਿਫਰੈਂਸ ਹੈ ਉਹਨਾਂ ਨੂੰ ਕਲੀਅਰ ਹੋਣਾ ਸ਼ੁਰੂ ਹੋ ਜਾਂਦਾ ਹੈ ਛੋਟੀ ਉਮਰ ਦੇ ਵਿੱਚ, ਉਹਨਾਂ ਨੂੰ ਇਹ ਚੀਜ਼ ਇਨਫੈਂਸੀ ਪੀਰੀਅਡ ਦੇ ਵਿੱਚ, ਮਤਲਬ ਕਿ 0 ਤੋਂ 2 ਸਾਲ ਦੇ ਵਿੱਚ ਉਹਨਾਂ ਨੂੰ ਇਹ ਡਿਫਰੈਂਸ ਨਹੀਂ ਕਲੀਅਰ ਹੁੰਦਾ, ਉਹਨਾਂ ਨੂੰ ਡਾਊਟ ਰਹਿੰਦਾ ਹੈ, ਉਹ ਕੋਸ਼ਿਸ਼ ਕਰਦੇ ਹਨ ਚੱਕੀ ਜਾਂਦੀ ਹੈ ਤਾਂ ਲੈ ਲੈਂਦੇ ਹਨ, ਅਦਰਵਾਈਜ਼ ਰਹਿਣ ਦਿੰਦੇ ਹਨ। ਬਟ ਇੱਥੇ ਉਹ ਦੇਖ ਕੇ ਓਬਜ਼ਰਵ ਕਰ ਸਕਦੇ ਹਨ ਕਿ ਇਹ ਹੈਵੀ ਹੈ, ਇਹ ਹਲਕੀ ਹੈ, ਇਸ ਤਰੀਕੇ ਨਾਲ ਉਹਨਾਂ ਦਾ ਜੋ ਡਿਫਰੈਂਸ ਹੈ ਉਹ ਦੇਖ ਸਕਦੇ ਹਨ, ਕਰ ਸਕਦੇ ਹਨ। ਅੱਗੇ ਗੱਲ ਕਰੀਏ ਸੋਸ਼ਲਾਈਜੇਸ਼ਨ ਦੀ। ਸੋਸ਼ਲਾਈਜੇਸ਼ਨ ਮਤਲਬ ਸਮਾਜੀਕਰਨ। ਦੇਖੋ ਜਦੋਂ ਉਹ ਬੱਚਾ ਵੱਡਾ ਹੋ ਜਾਂਦਾ ਥੋੜ੍ਹਾ ਬਹੁਤ, ਗੱਲ ਕਰੀਏ ਆਪਾਂ 2 ਤੋਂ 6 ਸਾਲ ਦੀ ਉਮਰ ਦੇ ਵਿੱਚ, ਤਾਂ ਉਹ ਥੋੜ੍ਹਾ ਬਹੁਤ ਆਪਣੇ ਫਰੈਂਡਸ ਨਾਲ ਖੇਡਦਾ ਹੈ, ਥੋੜ੍ਹਾ ਬਹੁਤ ਸਕੂਲ ਜਾਣਾ ਸ਼ੁਰੂ ਕਰਦਾ ਹੈ, ਆਪਣੇ ਪੇਰੈਂਟਸ ਨਾਲ ਜੋ ਇਹਦੇ ਸੁਸਾਇਟੀ ਦੇ ਵਿੱਚ ਬੱਚੇ ਰਹਿੰਦੇ ਹਨ ਉਹਨਾਂ ਨਾਲ ਖੇਡਣਾ ਸ਼ੁਰੂ ਕਰਦਾ ਹੈ, ਤਾਂ ਉਹਦਾ ਜੋ ਸੋਸ਼ਲਾਈਜੇਸ਼ਨ ਹੈ ਉਹ ਬਾਹਰ ਉਹਦੇ ਨੇਬਰਹੁੱਡ ਤੱਕ ਪਹੁੰਚਦਾ ਹੈ, ਉਹ ਥੋੜ੍ਹਾ ਬਹੁਤ ਆਪਣੀ ਸੁਸਾਇਟੀ ਦੇ ਵਿੱਚ ਥੋੜ੍ਹਾ ਬਾਹਰ ਨਿਕਲਣਾ ਸ਼ੁਰੂ ਕਰਦਾ ਹੈ, ਤਾਂ ਇੱਥੇ ਉਹਦਾ ਸਮਾਜੀਕਰਨ ਹੋਣਾ ਸ਼ੁਰੂ ਹੋ ਜਾਂਦਾ ਹੈ। ਠੀਕ ਹੈ, ਜ਼ਿਆਦਾ ਇੱਕਦਮ ਨਹੀਂ ਕਹਾਂਗੇ, ਬਟ ਜ਼ਰੂਰ ਇਹਦੇ ਵਿੱਚ ਉਹਦਾ ਸਮਾਜੀਕਰਨ ਜੋ ਇਨਫੈਂਸੀ ਦੇ ਕਹੀਏ, ਇਨਫੈਂਸੀ ਦੇ ਵਿੱਚ ਸਮਾਜੀਕਰਨ ਹੁੰਦਾ ਸੀ ਪਰ ਇੰਨਾ ਨਹੀਂ ਹੁੰਦਾ ਸੀ, ਬਟ ਇਹਦੇ ਵਿੱਚ ਥੋੜ੍ਹਾ ਜਿਹਾ ਅਗਰ ਆਪਾਂ ਐਡ ਕਰ ਦਈਏ, ਜ਼ਿਆਦਾ ਕਰ ਦਈਏ, ਤਾਂ ਉਹ ਆਪਣੇ ਕੋਲ ਕਿਹਦੇ ਵਿੱਚ ਦੇਖਣ ਨੂੰ ਮਿਲਦਾ ਹੈ ਜੀ, ਅਰਲੀ ਚਾਈਲਡਹੁੱਡ ਦੇ ਵਿੱਚ। ਅਰਲੀ ਚਾਈਲਡਹੁੱਡ ਦੇ ਵਿੱਚ ਜੋ ਸਮਾਜੀਕਰਨ ਹੈ, ਸੋਸ਼ਲਾਈਜੇਸ਼ਨ ਹੈ, ਉਹ ਜ਼ਿਆਦਾ ਹੁੰਦਾ ਹੈ ਕਿਹਦੇ ਕੰਪੈਰੀਜ਼ਨ, ਇਨਫੈਂਸੀ ਦੇ ਕੰਪੈਰੀਜ਼ਨ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਇਨਫੈਂਸੀ ਦੀ ਹੀ ਗੱਲ ਕਰੀਏ, ਇਨਫੈਂਸੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਬਾਕੀ ਦੇ ਜੋ ਡਿਵੈਲਪਮੈਂਟ ਨੇ, ਦੇਖੋ ਮੋਰਲ ਡਿਵੈਲਪਮੈਂਟ, ਸੋਸ਼ਲ ਡਿਵੈਲਪਮੈਂਟ, ਮੈਂਟਲ ਡਿਵੈਲਪਮੈਂਟ ਹੁੰਦਾ ਹੈ ਆਪਣਾ, ਇਮੋਸ਼ਨਲ ਡਿਵੈਲਪਮੈਂਟ ਹੁੰਦਾ ਹੈ, ਲੈਂਗੁਏਜ ਡਿਵੈਲਪਮੈਂਟ ਹੁੰਦਾ ਹੈ, ਹਰ ਤਰੀਕੇ ਦਾ ਇਨਵਾਇਰਮੈਂਟ ਸੋਰੀ ਡਿਵੈਲਪਮੈਂਟ ਇਨਫੈਂਸੀ ਦੇ ਵਿੱਚ ਹੋਣਾ ਸ਼ੁਰੂ ਹੋ ਜਾਂਦਾ ਹੈ। ਜ਼ਿਆਦਾ ਨਹੀਂ ਹੁੰਦਾ, ਬਹੁਤ ਘੱਟ ਵੇਖਣ ਨੂੰ ਮਿਲਦਾ, ਬਟ ਉੱਥੋਂ ਉਹਦਾ ਜੋ ਡਿਵੈਲਪਮੈਂਟ ਹੈ ਹਰ ਤਰੀਕੇ ਨਾਲ ਸ਼ੁਰੂ ਹੋ ਜਾਂਦਾ ਹੈ। ਠੀਕ ਹੈ ਜੀ, ਬਿਲਕੁਲ ਇਸੇ ਤਰੀਕੇ ਨਾਲ ਅਰਲੀ ਚਾਈਲਡਹੁੱਡ ਦੇ ਵਿੱਚ ਵੀ ਮੋਰਲ, ਮੈਂਟਲ, ਸੋਸ਼ਲ, ਇਮੋਸ਼ਨਲ ਅਤੇ ਲੈਂਗੁਏਜ ਦੇ ਨਾਲ ਨਾਲ ਅਗਰ ਆਪਾਂ ਗੱਲ ਕਰੀਏ ਫਿਜ਼ੀਕਲ, ਇਹ ਸਾਰੇ ਡਿਵੈਲਪਮੈਂਟ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਇਨਫੈਂਸੀ ਦੇ ਵਿੱਚ ਫਿਜ਼ੀਕਲੀ ਗਰੋਥ ਜ਼ਿਆਦਾ ਹੁੰਦੀ ਹੈ ਬਾਕੀਆਂ ਦੇ ਕੰਪੈਰੀਜ਼ਨ, ਬਟ ਡਿਵੈਲਪਮੈਂਟ ਜ਼ਰੂਰ ਹੁੰਦਾ ਹੈ। ਅੱਗੇ ਅਗਰ ਆਪਾਂ ਗੱਲ ਕਰੀਏ ਐਵਰੇਜ ਹਾਈਟ ਅਤੇ ਐਵਰੇਜ ਵੇਟ ਦੀ, ਬਰਥ ਦੇ ਟਾਈਮ ਉਹਦਾ ਜੋ ਐਵਰੇਜ ਹਾਈਟ ਸੀ ਉਹ ਕਿੰਨੀ ਸੀ, 19 ਜਾਂ 20 ਸੀ, ਤਾਂ ਅਗਰ ਆਪਾਂ ਅਰਲੀ ਚਾਈਲਡਹੁੱਡ ਦੇ ਵਿੱਚ ਦੇਖੀਏ ਉਹਦੀ ਹਾਈਟ ਜੋ ਹੈ ਡਬਲ ਹੋ ਗਈ ਹੋਏਗੀ ਹੁਣ ਤੋਂ। ਠੀਕ ਹੈ, ਕਿੰਨੇ ਇੰਚਿਸ ਅਗਰ ਆਪਾਂ ਕਹੀਏ 38 ਜਾਂ 40 ਇੰਚਿਸ ਦੇ ਨੀਅਰ ਅਬਾਊਟ ਹੋ ਜਾਂਦੀ ਹੈ, ਬਾਕੀ ਡਿਪੈਂਡ ਕਰਦਾ ਹੈ ਬੱਚੇ ਦੀ ਹਾਈਟ ਦੇ ਉੱਪਰ। ਸਿੰਪਲ ਸ਼ਬਦਾਂ ਵਿੱਚ ਕਹੀਏ ਐਵਰੇਜ ਹਾਈਟ ਕੀ ਹੁੰਦੀ ਹੈ ਅਰਲੀ ਚਾਈਲਡਹੁੱਡ ਦੇ ਵਿੱਚ, ਡਬਲ ਹੋ ਜਾਂਦੀ ਹੈ ਕਿਹਦੇ ਤੋਂ, ਬਰਥ ਤੋਂ। ਪਲੱਸ ਵੀ ਹੋ ਸਕਦੀ ਹੈ, ਬਟ ਇੱਕ ਵਾਰੀ ਆਪਾਂ ਡਬਲ ਹੀ ਲੈ ਕੇ ਚੱਲਦੇ ਹਾਂ। ਐਵਰੇਜ ਵੇਟ ਦੀ ਅਗਰ ਆਪਾਂ ਗੱਲ ਕਰੀਏ, ਐਵਰੇਜ ਵੇਟ ਕਿੰਨਾ ਹੋ ਜਾਂਦਾ ਜੀ, 5 ਗੁਣਾ ਹੋ ਜਾਂਦਾ, ਮਤਲਬ 5 ਟਾਈਮਸ ਜ਼ਿਆਦਾ ਹੋ ਜਾਂਦਾ। ਹੁਣ ਜਿਵੇਂ 7 ਪਾਊਂਡ ਸੀਗਾ, ਅਗਰ ਬਰਥ ਦੇ ਟਾਈਮ ਅਗਰ ਆਪਾਂ ਦੇਖੀਏ 7 ਪਾਊਂਡ ਇੱਕ ਬੱਚੇ ਦਾ ਜੋ ਵੇਟ ਹੁੰਦਾ ਹੈ, ਜਾਂ 3 ਕੇਜੀ ਵੇਟ ਹੁੰਦਾ ਹੈ, ਤਾਂ ਇਸ ਤੋਂ 5 ਗੁਣਾ ਜ਼ਿਆਦਾ ਕਦੋਂ ਦੇਖਣ ਨੂੰ ਮਿਲਦਾ ਹੈ ਆਪਾਂ ਨੂੰ, ਅਰਲੀ ਚਾਈਲਡਹੁੱਡ ਦੇ ਵਿੱਚ। ਹੈਡ ਇਨ ਰੇਸ਼ੋ 0 ਦਾ ਰੇਸ਼ੋ ਦੇ ਵਿੱਚ ਆ ਜਾਂਦਾ ਹੈ, ਹੁਣ ਉਸਨੂੰ ਸੰਭਾਲਣ ਲਈ ਕਿਸੇ ਦੀ ਹੈਲਪ ਦੀ ਲੋੜ ਨਹੀਂ ਪੈਂਦੀ, ਉਸਦੀ ਬੋਡੀ ਦੇ ਅਕੋਰਡਿੰਗ ਉਹ ਵੱਡਾ ਵੀ ਨਹੀਂ ਲੱਗਦਾ, ਤਾਂ ਇੱਕ ਰੇਸ਼ੋ ਦੇ ਵਿੱਚ ਆ ਜਾਂਦਾ, ਸੰਭਲ ਜਾਂਦਾ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਡਿਊਰਿੰਗ ਬਰਥ ਜਦੋਂ ਆਪਾਂ ਇਨਫੈਂਸੀ ਦੀ ਗੱਲ ਕਰ ਰਹੇ ਸੀ, ਕਿ ਉਸਦੇ ਵਿੱਚ ਸਿਰ ਜੋ ਹੈ ਆਕਾਰ ਉਸਦਾ ਵੱਡਾ ਸਮਝ ਆਕਾਰ ਵੱਡਾ ਹੁੰਦਾ ਹੈ ਸਿਰ ਦਾ, ਅਤੇ ਉਹੀ ਚੀਜ਼ ਇੱਥੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਦੋਂ ਅਰਲੀ ਚਾਈਲਡਹੁੱਡ ਦੇ ਵਿੱਚ ਪਹੁੰਚ ਕੇ ਬੱਚੇ ਦਾ ਜੋ ਹੈਡ ਉਹ ਰੇਸ਼ੋ ਦੇ ਵਿੱਚ ਆ ਜਾਂਦਾ ਹੈ। ਨੋਨ ਪਰਮਾਨੈਂਟ ਟੀਥ, ਦੇਖੋ ਉੱਥੇ ਸਟਾਰਟਿੰਗ ਹੋ ਜਾਂਦੀ ਹੈ ਇਨਫੈਂਸੀ ਦੇ ਵਿੱਚ, 6 ਮਹੀਨੇ ਦੇ ਵਿੱਚ ਬੱਚੇ ਦੇ ਨੋਨ ਪਰਮਾਨੈਂਟ ਟੀਥ ਆਉਣ ਦੀ ਸਟਾਰਟਿੰਗ ਹੋ ਜਾਂਦੀ ਹੈ, ਅਤੇ ਇਹਦੇ ਵਿੱਚ ਕੀ ਹੈ ਆ ਜਾਂਦੇ ਆ ਸਾਰੇ ਦੇ ਸਾਰੇ ਕੰਪਲੀਟ ਹੋ ਜਾਂਦੇ ਆ। ਕਿੰਨੇ ਹੋ ਜਾਂਦੇ ਆ ਜੀ, 20 ਹੁੰਦੇ ਆ ਟੋਟਲ ਨੋਨ ਪਰਮਾਨੈਂਟ ਟੀਥ, ਉਹ ਸਾਰੇ ਦੇ ਸਾਰੇ ਕੰਪਲੀਟਲੀ ਇਸ ਏਜ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਅੱਗੇ ਵਧੀਏ ਜੇਕਰ ਆਪਾਂ ਥਰਡ, ਵਿੱਚ ਇਜ਼ ਲੇਟਰ ਚਾਈਲਡਹੁੱਡ। ਲੇਟਰ ਚਾਈਲਡਹੁੱਡ ਦੀ ਅਗਰ ਆਪਾਂ ਗੱਲ ਕਰੀਏ 7 ਤੋਂ 12 ਈਅਰਸ ਤੱਕ ਦਾ ਹੁੰਦਾ ਹੈ ਇਹ। ਲੇਟਰ ਚਾਈਲਡਹੁੱਡ ਦੇ ਵਿੱਚ ਕੀ ਹੁੰਦਾ, ਲੇਟਰ ਚਾਈਲਡਹੁੱਡ ਉਹ ਏਜ ਹੈ ਜੋ ਕਿ ਅਰਲੀ ਚਾਈਲਡਹੁੱਡ ਤੋਂ ਬਾਅਦ ਆਉਂਦੀ ਹੈ, 7 ਸਾਲ ਤੋਂ ਲੈ ਕੇ 12 ਸਾਲ ਤੱਕ। ਠੀਕ ਹੈ, ਜਿਵੇਂ ਕਿ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ ਸੀ ਕਿ 2 ਪਾਰਟਸ ਦੇ ਵਿੱਚ ਡਿਵਾਈਡ ਕੀਤਾ ਜਾਂਦਾ, ਤਾਂ ਇੱਕ ਹੈਗਾ ਅਰਲੀ, ਇੱਕ ਹੋ ਗਿਆ ਲੇਟਰ, ਅਤੇ ਲੇਟਰ ਨੂੰ ਡਿਸਕਸ ਕਰਦੇ ਹਾਂ। ਇਹ ਕੀ ਹੁੰਦੀ ਹੈ ਜੀ, ਸਕੂਲ ਏਜ ਹੁੰਦੀ ਹੈ। ਸਕੂਲ ਏਜ ਹੁੰਦੀ ਹੈ ਦਾ ਮਤਲਬ ਕੀ ਹੈ, ਕਲੀਅਰ ਜੀ ਗੱਲ ਹੈ, ਬੱਚੇ ਸਕੂਲ ਦੇ ਵਿੱਚ ਇੱਥੇ ਐਂਟਰ ਕਰ ਜਾਂਦੇ ਨੇ, ਸਕੂਲ ਦੇ ਵਿੱਚ ਜਾਂਦੇ ਨੇ, ਸਿੱਖਦੇ ਨੇ, ਟੀਚਰਸ ਨਾਲ ਮਿਲਦੇ ਨੇ, ਆਪਣੇ ਫਰੈਂਡਸ ਨਾਲ ਮਿਲਦੇ ਨੇ, ਤਾਂ ਸਕੂਲ ਏਜ ਦੇ ਨਾਮ ਨਾਲ ਵੀ ਇਸ ਨੂੰ ਜਾਣਿਆ ਜਾਂਦਾ।
ਐਲੀਮੈਂਟਰੀ ਸਕੂਲ ਵਿੱਚ ਹੁੰਦੇ ਤਾਂ ਬਿਲਕੁਲ ਕਲੀਅਰ ਜੀ ਗੱਲ ਹੈ। ਗੈਂਗ ਏਜ ਅਗਰ ਆਪਾਂ ਗੱਲ ਕਰੀਏ ਤਾਂ ਗੈਂਗ ਏਜ ਮੈਂ ਤੁਹਾਨੂੰ ਜਿਵੇਂ ਦੱਸਿਆ ਸੀ ਅਰਲੀ ਚਾਈਲਡਹੁੱਡ ਕੀ ਦੱਸਿਆ ਸੀ ਮੈਂ ਤੁਹਾਨੂੰ, ਪ੍ਰੀ ਗੈਂਗ ਏਜ ਦੱਸਿਆ ਸੀ, ਠੀਕ ਹੈ ਜੀ। ਪ੍ਰੀ ਗੈਂਗ ਏਜ ਉੱਥੇ ਮੈਨੇ ਵਰਡ ਯੂਜ਼ ਕੀਤਾ ਸੀ ਕਿ ਬੱਚਾ ਫਰੈਂਡਸ ਨਾਲ ਖੇਡਦਾ ਜ਼ਰੂਰ ਹੈ, ਨੇੜੇ ਤੇੜੇ ਦੇ ਆਂਢ ਗੁਆਂਢ ਦੇ ਬੱਚਿਆਂ ਨਾਲ ਖੇਡਦਾ ਜ਼ਰੂਰ ਹੈ, ਪਰ ਇੱਕ ਪੱਕੀ ਗੈਂਗ ਦਾ ਇੱਕ ਹਿੱਸਾ ਨਹੀਂ ਬਣਦਾ, ਇੱਕ ਗਰੁੱਪ ਦਾ ਇੱਕ ਹਿੱਸਾ ਨਹੀਂ ਹੋਇਆ ਹੁੰਦਾ ਉੱਥੇ। ਇੱਥੇ ਗੈਂਗ ਏਜ ਹੈ, ਇੱਥੇ ਇਹ ਚੀਜ਼ ਕਲੀਅਰ ਹੈ ਕਿ ਇੱਕ ਬੱਚਾ ਜੋ ਹੈ ਉਹ ਇੱਕ ਪ੍ਰੋਪਰ ਗਰੁੱਪ ਦੇ ਵਿੱਚ ਸ਼ਾਮਿਲ ਹੋ ਜਾਂਦਾ, ਉਸ ਉਹ ਆਪਣਾ ਇੱਕ ਫਰੈਂਡ ਸਰਕਲ ਬਣਾ ਲੈਂਦਾ ਹੈ, ਮੇਰੇ ਕਹਿਣ ਦਾ ਮਤਲਬ ਇੱਕ ਫਰੈਂਡ ਸਰਕਲ ਬਣ ਜਾਂਦਾ ਹੈ ਉਸਦਾ, ਜਿਸ ਕਰਕੇ ਉਸਨੂੰ ਆਪਾਂ ਕੀ ਕਹਿ ਸਕਦੇ ਹਾਂ, ਗੈਂਗ ਏਜ ਵੀ ਕਹਿ ਸਕਦੇ ਹਾਂ, ਕਿ ਉਹ ਆਪਣੇ ਫਰੈਂਡਸ ਨਾਲ ਖੇਡਣਾ ਜ਼ਿਆਦਾ ਪਸੰਦ ਕਰਦਾ ਹੈ ਅਨਦਰ ਕਿਸੇ, ਅਗਰ ਆਪਾਂ ਗੱਲ ਕਰੀਏ ਫੈਮਿਲੀ ਮੈਂਬਰਸ ਦੀ। ਆਊਟਡੋਰ ਗੇਮਸ ਉੱਥੇ ਖੇਡਣਾ ਇਹਨੂੰ ਬਹੁਤ ਪਸੰਦ ਹੈ। ਦੇਖੋ ਅਰਲੀ ਦੇ ਵਿੱਚ ਆਪਾਂ ਕੀ ਦੇਖਿਆ ਸੀ ਕਿ ਟੋਏ ਏਜ ਹੈ, ਬੱਚੇ ਨੂੰ ਟੋਇਜ਼ ਨਾਲ ਖੇਡਣਾ ਪਸੰਦ ਹੈ, ਇਹ ਕਿਹਦੇ ਵਿੱਚ ਦੇਖਿਆ ਸੀ ਆਪਾਂ, ਅਰਲੀ ਦੇ ਵਿੱਚ ਦੇਖਿਆ ਸੀ। ਇੱਕ ਗੱਲ ਹੋਰ ਤੁਸੀਂ ਆਪਣੇ ਆਪ ਦੇ ਵਿੱਚ ਮਾਇੰਡ ਦੇ ਵਿੱਚ ਬਿਠਾ ਲਓ ਕਿ ਹਮੇਸ਼ਾ ਕੰਪੈਰੀਜ਼ਨ ਕਰਕੇ ਪੜ੍ਹੋਗੇ ਤਾਂ ਤੁਹਾਨੂੰ ਬਹੁਤ ਜਲਦੀ ਸਭ ਕੁਝ ਸਮਝ ਦੇ ਵਿੱਚ ਆਏਗਾ, ਠੀਕ ਹੈ ਜੀ। ਹੁਣ ਜਿਵੇਂ ਅਰਲੀ ਦੇ ਵਿੱਚ ਆਪਾਂ ਕੀ ਦੇਖਿਆ ਸੀ, ਬੱਚੇ ਨੇ ਟੋਇਜ਼ ਨਾਲ ਖੇਡਦਾ ਸੀ, 2 ਤੋਂ 6 ਸਾਲ ਦਾ ਬੱਚਾ ਟੋਇਜ਼ ਨਾਲ ਖੇਡਦਾ ਹੈ, ਨੋ ਡਾਊਟ, ਬਿਲਕੁਲ। ਅਗਰ ਆਪਾਂ ਗੱਲ ਕਰੀਏ ਲੇਟਰ ਚਾਈਲਡਹੁੱਡ ਦੇ ਵਿੱਚ, ਬੱਚਾ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ, ਉਹਨੂੰ ਟੋਇਜ਼ ਨਾਲ ਖੇਡਣਾ ਉਨਾ ਪਸੰਦ ਨਹੀਂ ਹੁੰਦਾ ਜਿੰਨਾ ਉਹ ਬਾਹਰ ਜਾ ਕੇ ਖੇਡਣਾ ਪਸੰਦ ਕਰਦਾ ਹੈ, ਲਾਈਕ ਆਊਟਡੋਰ ਗੇਮਸ ਜਿਵੇਂ ਸਾਈਕਲਿੰਗ ਕਰਨਾ ਉਹਨੂੰ ਪਸੰਦ ਹੁੰਦਾ ਹੈ, ਜਾਂ ਆਪਣੇ ਫਰੈਂਡਸ ਨਾਲ ਬਾਹਰ ਕੁਛ ਖੇਡਣਾ ਲਾਈਕ ਕ੍ਰਿਕਟ ਜਾਂ ਹੋਰ ਬੈਡਮਿੰਟਨ ਫੁੱਟਬਾਲ ਇੱਦਾਂ ਦੀਆਂ ਆਊਟਡੋਰ ਗੇਮਸ ਖੇਡਣਾ ਉਹਨੂੰ ਪਸੰਦ ਹੁੰਦੀਆਂ ਨੇ, ਜਿਵੇਂ ਵੀ ਆਪਦੇ ਫਰੈਂਡਸ ਦੇ ਨਾਲ ਉਹ ਹੁੰਦਾ ਹੈ। 6 ਤੋਂ 9 ਦੀ ਅਗਰ ਆਪਾਂ ਗੱਲ ਕਰੀਏ, 6 ਤੋਂ 9 ਸਾਲ ਦੀ ਉਮਰ ਦੇ ਵਿੱਚ ਬੱਚੇ ਦੀ ਜੋ ਫਿਜ਼ੀਕਲ ਗਰੋਥ ਹੈ ਬਹੁਤ ਤੇਜ਼ੀ ਨਾਲ ਹੁੰਦੀ ਹੈ, ਫਾਸਟ ਹੁੰਦੀ ਹੈ, ਠੀਕ ਹੈ। ਆਪਾਂ ਨੇ ਦੇਖਿਆ ਕਿ ਇਨਫੈਂਸੀ ਦੇ ਵਿੱਚ ਫਿਜ਼ੀਕਲ ਗਰੋਥ ਕੀ ਹੁੰਦੀ ਹੈ ਜੀ, ਫਾਸਟ ਹੁੰਦੀ ਹੈ। ਅਰਲੀ ਦੇ ਵਿੱਚ ਫਿਜ਼ੀਕਲ ਗਰੋਥ ਕੀ ਹੁੰਦੀ ਹੈ, ਸਲੋ ਹੁੰਦੀ ਹੈ। ਅਗਰ ਆਪਾਂ ਲੇਟਰ ਚਾਈਲਡਹੁੱਡ ਦੀ ਗੱਲ ਕਰੀਏ ਤਾਂ ਲੇਟਰ ਚਾਈਲਡਹੁੱਡ ਦੇ ਵਿੱਚ 6 ਤੋਂ ਲੈ ਕੇ 9 ਤੱਕ ਜੋ ਫਿਜ਼ੀਕਲ ਗਰੋਥ ਹੁੰਦੀ ਹੈ ਉਹ ਫਾਸਟ ਹੁੰਦੀ ਹੈ, ਅਤੇ 9 ਤੋਂ ਲੈ ਕੇ 12 ਤੱਕ ਜੋ ਫਿਜ਼ੀਕਲ ਗਰੋਥ ਹੁੰਦੀ ਹੈ ਜੀ ਉਹ ਸਲੋ ਹੁੰਦੀ ਹੈ। ਇਹਦੇ ਵਿੱਚ ਇੱਦਾਂ ਨਾ ਸੋਚਿਓ ਕਿ ਸਿਰਫ ਫਾਸਟ ਹੋਏਗੀ ਜਾਂ ਸਿਰਫ ਸਲੋ ਹੋਏਗੀ। ਅਰਲੀ ਚਾਈਲਡਹੁੱਡ ਹੁੰਦਾ 6 ਤੋਂ ਲੈ ਕੇ 12 ਤੱਕ ਦਾ ਸਮਾਂ, ਅਤੇ 6 ਤੋਂ ਲੈ ਕੇ 9 ਸਾਲ ਤੱਕ ਦੀ ਉਮਰ ਦੇ ਵਿੱਚ ਅਗਰ ਆਪਾਂ ਦੇਖੀਏ ਬੱਚੇ ਦੀ ਹਾਈਟ ਬਹੁਤ ਜ਼ਿਆਦਾ ਤੇਜ਼ੀ ਨਾਲ ਵੱਧਦੀ ਹੈ, ਸਪੈਸ਼ਲੀ ਗਰਲਜ਼ ਦੀ। ਗਰਲਜ਼ ਦੀ ਜੋ ਹਾਈਟ ਆ ਬੋਇਜ਼ ਦੇ ਕੰਪੈਰੀਜ਼ਨ ਜ਼ਿਆਦਾ ਤੇਜ਼ੀ ਨਾਲ ਆਪਾਂ ਨੂੰ ਵੱਧਦੀ ਹੋਈ ਦੇਖਣ ਨੂੰ ਮਿਲਦੀ ਹੈ, ਠੀਕ ਹੈ ਜੀ। ਕੁੜੀਆਂ ਦੀ ਹਾਈਟ ਅਤੇ ਕੁੜੀਆਂ ਦਾ ਵੇਟ, ਗਰਲਜ਼ ਦਾ ਵੇਟ, ਗਰਲਜ਼ ਦੀ ਹਾਈਟ ਹੈ ਜੋ ਬੋਇਜ਼ ਦਾ ਕੰਪੈਰੀਜ਼ਨ ਸਾਨੂੰ ਜ਼ਿਆਦਾ ਵੇਖਣ ਨੂੰ ਮਿਲਦਾ, ਜ਼ਿਆਦਾ ਇੰਪਰੂਵ ਹੁੰਦਾ ਹੋਇਆ ਵੇਖਣ ਨੂੰ ਮਿਲਦਾ। ਬਟ ਅਗਰ ਆਪਾਂ 9 ਤੋਂ 12 ਤੱਕ ਦੀ ਗੱਲ ਕਰੀਏ ਤਾਂ 9 ਤੋਂ 12 ਸਾਲ ਦੀ ਜੋ ਉਮਰ ਹੈ ਉਹਦੇ ਵਿੱਚ ਬੱਚੇ ਦਾ ਜੋ ਗਰੋਥ ਹੈ, ਫਿਜ਼ੀਕਲ ਗਰੋਥ ਹੈ, ਉਹ ਇੰਨੀ ਨਹੀਂ ਹੁੰਦੀ, ਘੱਟ ਹੁੰਦੀ ਹੈ। ਅਗਰ ਆਪਾਂ ਕਹੀਏ 9 ਤੋਂ 12 ਤੱਕ ਦੀ ਜੋ ਏਜ ਹੈ, ਇਸਨੂੰ ਇੱਕ ਹੋਰ ਨਾਮ ਨਾਲ ਜਾਣਿਆ ਜਾਂਦਾ ਜਿਹਨੂੰ ਆਪਾਂ ਕਹਿੰਦੇ ਹਾਂ ਕੌਨਸੀਲੀਡੇਸ਼ਨ। ਇਹਦੇ ਵਿੱਚ ਕੀ ਚੀਜ਼ ਹੁੰਦੀ ਹੈ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਅਡੋਲਸੈਂਸ ਦੇ ਵਿੱਚ, ਕਿਸ਼ੋਰ ਅਵਸਥਾ ਦੇ ਵਿੱਚ ਕੀ ਹੁੰਦਾ ਹੈ ਜੀ, ਇੱਕਦਮ ਆਪਣੀ ਬੋਡੀ ਦੇ ਵਿੱਚ ਬਹੁਤ ਸਾਰੇ ਚੇਂਜਸ ਆਉਂਦੇ ਨੇ, ਠੀਕ ਹੈ। ਬਿਲਕੁਲ ਓਵਰਲੀ ਚੇਂਜਸ ਮਤਲਬ ਆਪਣੀ ਜੋ ਬਾਹਰੀ ਦਿੱਖ ਹੁੰਦੀ ਆ ਉਹਦੇ ਵਿੱਚ ਆਉਂਦੇ ਨੇ, ਬਟ ਇੰਟਰਨਲ ਚੇਂਜਸ ਕਦੋਂ ਆਉਣੇ ਸ਼ੁਰੂ ਹੋ ਜਾਂਦੇ ਨੇ, ਓਵਰਲੀ ਇੰਟਰਨਲ ਚੇਂਜਸ ਆਪਣੇ 9 ਤੋਂ 12 ਸਾਲ ਦੀ ਉਮਰ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਹਨੂੰ ਆਪਾਂ ਇਸ ਨਾਮ ਨਾਲ ਜਾਣਦੇ ਹਾਂ, ਠੀਕ ਹੈ। ਕੌਨਸਲੀਡੇਸ਼ਨ ਦੇ ਵਿੱਚ ਕੀ ਹੁੰਦਾ, ਜਿਹੜੇ ਆਪਣੇ ਅਡੋਲਸੈਂਸ ਦੇ ਨਾਲ ਬਹੁਤ ਸਾਰੇ ਚੇਂਜਸ ਆਉਂਦੇ ਨੇ, ਜਿਹੜੇ ਉਹ ਇੰਟਰਨਲ ਚੇਂਜਸ ਨੇ ਉਹ ਆਪਣੇ 9 ਤੋਂ 12 ਸਾਲ ਦੀ ਉਮਰ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ, ਔਰ ਉਸ ਤੋਂ ਬਾਅਦ ਆਪਾਂ ਨੂੰ ਆਪਣੀ ਬੋਡੀ ਦੇ ਵਿੱਚ ਬਾਹਰੀ ਦਿੱਖ ਦੇ ਵਿੱਚ ਵੀ ਬਹੁਤ ਸਾਰੇ ਚੇਂਜਸ ਦੇਖਣ ਨੂੰ ਮਿਲਦੇ ਨੇ, ਤਾਂ ਉਸ ਨੂੰ ਆਪਾਂ ਇਸ ਤਰੀਕੇ ਨਾਲ ਜਾਣ ਸਕਦੇ ਹਾਂ, ਸਮਝ ਸਕਦੇ ਹਾਂ, ਠੀਕ ਹੈ ਜੀ। ਅੱਗੇ ਅਗਰ ਆਪਾਂ ਗੱਲ ਕਰੀਏ ਟ੍ਰਬਲਸਮ, ਮਤਲਬ ਟ੍ਰਬਲ ਤੋਂ ਹੀ ਕਲੀਅਰ ਹੋ ਰਿਹਾ ਮੁਸ਼ਕਿਲਾਂ, ਟ੍ਰਬਲਸਮ ਏਜ ਇਸਨੂੰ ਕਿਹਾ ਜਾਂਦਾ ਹੈ ਕਿ ਬੱਚੇ ਇੱਥੇ ਪ੍ਰੋਬਲਮ ਦੇ ਵਿੱਚ ਤਾਂ ਫਸ ਜਾਂਦੇ ਨੇ ਪਰ ਉੱਥੋਂ ਨਿਕਲ ਨਹੀਂ ਪਾਉਂਦੇ, ਕਿਉਂਕਿ ਹਲੇ ਉਹ ਇੰਨੇ ਜ਼ਿਆਦਾ ਮੈਚਿਓਰ ਨਹੀਂ ਹੈਗੇ ਕਿ ਉਹ ਆਪਣੀ ਪ੍ਰੋਬਲਮ ਨੂੰ ਖੁਦ ਬ ਖੁਦ ਸੋਲਵ ਕਰ ਸਕਣ। ਤਾਂ ਇਸ ਉਮਰ ਦੇ ਵਿੱਚ ਕੀ ਹੁੰਦਾ, ਬੱਚੇ ਪ੍ਰੋਬਲਮ ਦੇ ਵਿੱਚ ਫਸ ਜਾਂਦੇ ਨੇ, ਨਿਕਲ ਵੀ ਜਾਂਦੇ ਨੇ, ਕਿਸੇ ਦੀ ਹੈਲਪ ਨਾਲ ਨਿਕਲ ਜਾਂਦੇ ਨੇ, ਪ੍ਰੋਬਲਮ ਨੂੰ ਸੋਲਵ ਕਰ ਲੈਂਦੇ ਨੇ ਪੇਰੈਂਟਸ ਦੀ ਹੈਲਪ ਨਾਲ, ਫਰੈਂਡਸ ਦੀ ਹੈਲਪ ਨਾਲ, ਟੀਚਰਸ ਦੀ ਹੈਲਪ ਨਾਲ, ਠੀਕ ਹੈ। ਤਾਂ ਮੁਸ਼ਕਿਲਾਂ ਦੇ ਵਿੱਚ ਫਸਦੇ ਹੋਏ ਇੱਥੇ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ, ਤਾਂ ਕਰਕੇ ਇਸਨੂੰ ਟ੍ਰਬਲਸਮ ਏਜ ਵੀ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਇਸਨੂੰ ਡਰਟੀ ਏਜ ਵੀ ਕਿਹਾ ਜਾਂਦਾ, ਮਤਲਬ ਉਹਨਾਂ ਦੀ ਦਿੱਖ ਜੋ ਹੈ ਇੰਨੀ ਜ਼ਿਆਦਾ ਅੱਛੀ ਨਹੀਂ ਹੁੰਦੀ, ਤਾਂ ਕਰਕੇ ਇਸਨੂੰ ਡਰਟੀ ਏਜ ਕਿਹਾ ਜਾਂਦਾ। ਜਿਵੇਂ ਕਿ ਦੰਦਾਂ ਦਾ ਟੁੱਟਣਾ, ਨਵੇਂ ਦੰਦਾਂ ਦਾ ਆਉਣਾ, ਇਹ ਸਭ ਕੁਛ ਆਪਾਂ ਨੂੰ ਨੋਰਮਲੀ ਇਸ ਚੀਜ਼ ਦੇ ਵਿੱਚ ਦੇਖਣ ਨੂੰ, ਇਸ ਏਜ ਦੇ ਵਿੱਚ ਦੇਖਣ ਨੂੰ ਮਿਲਦਾ, ਜਿਹਦੇ ਕਰਕੇ ਉਹਨਾਂ ਦੀ ਲੁੱਕ ਦੇ ਵਿੱਚ ਥੋੜ੍ਹਾ ਬਹੁਤ ਉਹਨਾਂ ਦੀ ਦਿੱਖ ਦੇ ਵਿੱਚ ਫਰਕ ਸਾਨੂੰ ਨਜ਼ਰ ਆਉਂਦਾ, ਤਾਂ ਕਰਕੇ ਇਸਨੂੰ ਡਰਟੀ ਏਜ ਵੀ ਕਿਹਾ ਜਾਂਦਾ। ਉਹਨਾਂ ਦੇ ਜੋ ਇੰਟਰਸਟ ਨੇ ਉਹਨਾਂ ਵਿੱਚ ਚੇਂਜ ਆਉਣਾ ਦੇਖਣ ਨੂੰ ਮਿਲਦਾ। ਪਹਿਲਾਂ ਉਹਨਾਂ ਨੂੰ ਟੋਇਜ਼ ਨਾਲ ਖੇਡਣਾ ਪਸੰਦ ਸੀ, ਇਹ ਇਗਜ਼ਾਮਪਲ ਲੈ ਲੈਂਦੇ ਹਾਂ ਆਪਾਂ ਕਿ ਪਹਿਲਾਂ ਉਹਨਾਂ ਨੂੰ ਟੋਇਜ਼ ਨਾਲ ਖੇਡਣਾ ਪਸੰਦ ਸੀ, ਹੁਣ ਉਹਨਾਂ ਨੂੰ ਆਊਟਡੋਰ ਗੇਮ ਖੇਡਣਾ ਪਸੰਦ ਹੈ। ਇਸ ਤਰੀਕੇ ਨਾਲ ਜੋ ਉਹਨਾਂ ਦੇ ਇੰਟਰਸਟ ਨੇ, ਰੁਚੀਆਂ ਨੇ ਉਹਨਾਂ ਦੇ, ਉਹਦੇ ਵਿੱਚ ਆਪਾਂ ਨੂੰ ਪਰਿਵਰਤਨ ਦੇਖਣ ਨੂੰ ਮਿਲਦਾ। ਕ੍ਰੀਏਟਿਵ ਪਲੇ ਕਰਦੇ ਨੇ ਇਹਦੇ ਵਿੱਚ, ਠੀਕ ਹੈ, ਨੋ ਡਾਊਟ। ਮੇਨ ਇੰਪੋਰਟੈਂਟ ਗੱਲ ਕਿਹੜੀ ਹੈ, ਸਭ ਤੋਂ ਇੰਪੋਰਟੈਂਟ ਪੁਆਇੰਟ ਜਿਹਨੂੰ ਆਪਾਂ ਅਗਰ ਆਪਾਂ
ਕੋਨਕ੍ਰੀਟ ਥਿੰਕਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ ਜੀ ਉਹ ਕੋਨਕ੍ਰੀਟ ਥਿੰਕਿੰਗ ਕਰਨੀ ਮਤਲਬ ਸੋਚਣਾ ਸ਼ੁਰੂ ਕਰ ਦਿੰਦੇ ਨੇ ਚਿੰਤਾ ਲਗਾਉਣਾ ਸ਼ੁਰੂ ਕਰ ਦਿੰਦੇ ਨੇ ਕੋਨਕ੍ਰੀਟ ਥਿੰਕਿੰਗ ਉਹਨਾਂ ਦੇ ਵਿੱਚ ਉਹ ਬੱਚੇ ਕਰਨੇ ਸ਼ੁਰੂ ਕਰ ਦਿੰਦੇ ਨੇ ਠੀਕ ਹੈ ਇੰਡਕਟਿਵ ਮੈਥਡ ਨਾਲ ਕਰਦੇ ਨੇ ਦੇਖੋ ਇੱਕ ਚੀਜ਼ ਹੁੰਦੀ ਹੈ ਕਿ ਉਹ ਸੋਚਣਾ ਸ਼ੁਰੂ ਕਰਦੇ ਨੇ ਸੋਚਣਾ ਕਿਸ ਤਰੀਕੇ ਨਾਲ ਸ਼ੁਰੂ ਕਰ ਦਿੰਦੇ ਨੇ ਕਿਸੇ ਚੀਜ਼ ਨੂੰ ਦੇਖ ਕੇ ਉਹਦੇ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਨੇ ਬਟ ਇਹ ਕੀ ਹੁੰਦੀ ਹੈ ਕੋਨਕ੍ਰੀਟ ਹੁੰਦੀ ਹੈ ਮਤਲਬ ਮੂਰਤ ਹੁੰਦੀ ਹੈ ਮੂਰਤ ਮਤਲਬ ਕਿਸੇ ਓਬਜੈਕਟਿਵ ਦੀ ਉਹਨਾਂ ਦੇ ਸਾਹਮਣੇ ਇਮੇਜ ਜਾਂ ਉਹ ਓਬਜੈਕਟ ਖੁਦ ਹੋਣਾ ਹੁੰਦਾ ਹੈ ਤਾਂ ਉਸ ਬਾਰੇ ਉਹ ਸੋਚਣਾ ਸ਼ੁਰੂ ਕਰਦੇ ਨੇ ਵੀ ਇੱਦਾਂ ਕਿਉਂ ਹੈ ਇਸ ਤਰੀਕੇ ਨਾਲ ਨਹੀਂ ਸੀ ਬਹੁਤ ਸਾਰੇ ਕੁਸ਼ਚਨ ਵੀ ਬੱਚੇ ਪੁੱਛਦੇ ਨੇ ਇਸ ਉਮਰ ਦੇ ਵਿੱਚ ਠੀਕ ਹੈ ਇੰਡਕਟਿਵ ਮੈਥਡ ਲਗਾਉਂਦੇ ਨੇ ਮਤਲਬ ਇਗਜ਼ਾਮਪਲ ਟੂ ਰੂਲ ਨੋਨ ਟੂ ਅਨਨੋਨ ਸਪੈਸੀਫਿਕ ਟੂ ਜਰਨਲ ਇਹਨੂੰ ਆਪਾਂ ਕੀ ਮੈ ਕਿਹੜਾ ਮੈਥਡ ਕਹਿੰਦੇ ਹਾਂ ਜੀ ਇੰਡਕਟਿਵ ਮੈਥਡ ਕਹਿੰਦੇ ਹਾਂ ਜਿਵੇਂ ਕਿ ਉਹਨਾਂ ਨੂੰ ਕੁਛ ਇਗਜ਼ਾਮਪਲ ਦੁਆਰਾ ਉਹਨਾਂ ਨੂੰ ਸਮਝਾਇਆ ਜਾਂਦਾ ਹੈ ਜਿਵੇਂ ਕਿ ਮੈਂ ਤੁਹਾਨੂੰ ਅਗਰ ਕਹੀਏ ਇੱਕ ਕਲਾਸ ਦੇ ਵਿੱਚ ਇੱਕ ਟੀਚਰ ਪੜ੍ਹਾ ਰਿਹਾ ਹੈ ਉਸਨੂੰ ਅਗਰ ਆਪਾਂ ਉਹ ਇੱਕ ਬੱਚੇ ਨੂੰ ਖੜ੍ਹਾ ਕਰਦਾ ਹੈ ਖੜ੍ਹਾ ਕਰਕੇ ਉਸਨੂੰ ਪੁੱਛਦਾ ਹੈ ਕਿ ਤੇਰਾ ਨਾਮ ਕੀ ਹੈ ਉਹ ਆਪਣਾ ਨਾਮ ਦੱਸੇਗਾ ਤੇਰਾ ਫੇਵਰੇਟ ਫਰੂਟ ਕਿਹੜਾ ਹੈ ਉਹ ਆਪਣੇ ਫਰੂਟ ਦਾ ਨੇਮ ਦੱਸੇਗਾ ਇਸੇ ਤਰੀਕੇ ਨਾਲ ਤੇਰੇ ਫਰੈਂਡ ਦਾ ਨੇਮ ਕੀ ਆਪਣੇ ਫਰੈਂਡ ਦਾ ਜਿਹੜਾ ਜਿਹੜਾ ਨੇਮ ਉਹ ਬੱਚੇ ਤੋਂ ਪੁੱਛਦਾ ਹੈ ਔਰ ਉਹ ਬੱਚਾ ਦੱਸਦਾ ਹੈ ਉਹ ਸਭ ਕੁਛ ਟੀਚਰ ਕੀ ਕਰਦਾ ਹੈ ਆਪਣੀ ਇੱਕ ਬੋਰਡ ਦੇ ਉੱਪਰ ਜੋ ਵੀ ਉਸਦਾ ਬਲੈਕ ਬੋਰਡ ਜਾਂ ਵਾਈਟ ਬੋਰਡ ਹੈ ਉਹਦੇ ਉੱਪਰ ਲਿਖ ਲੈਂਦਾ ਹੈ ਦੇਖੋ ਹੁਣ ਉਹਨੇ ਕੀ ਕੀਤਾ ਬਹੁਤ ਸਾਰੇ ਐਗਜ਼ਾਮਪਲਸ ਲੈ ਲਈਆਂ ਬੱਚੇ ਤੋਂ ਬਹੁਤ ਸਾਰੇ ਨਾਮਾਂ ਬਾਰੇ ਪੁੱਛਿਆ ਬੱਚੇ ਨੇ ਦੱਸਤਾ ਕਿ ਮੇਰਾ ਫੇਵਰੇਟ ਕਲਰ ਗ੍ਰੀਨ ਹੈ ਜੀ ਮੇਰੇ ਫਰੈਂਡ ਦਾ ਨਾਮ ਰੋਹਿਤ ਹੈ ਜੀ ਮੇਰਾ ਨਾਮ ਮਨੀਸ਼ ਹੈ ਜੀ ਮਤਲਬ ਇਸ ਤਰੀਕੇ ਨਾਲ ਬਹੁਤ ਸਾਰੇ ਨਾਮ ਉਸਨੇ ਲਏ ਬਹੁਤ ਸਾਰੇ ਹਰ ਇੱਕ ਚੀਜ਼ ਬਾਰੇ ਉਸਨੇ ਦੱਸਿਆ ਅਤੇ ਟੀਚਰ ਨੇ ਹਰ ਇੱਕ ਵਰਡ ਨੂੰ ਆਪਣੇ ਕੀ ਕੀਤਾ ਬੋਰਡ ਦੇ ਉੱਪਰ ਲਿਖ ਲਿਆ ਠੀਕ ਹੈ ਉਸ ਬਹੁਤ ਸਾਰੇ ਨਾਮਾਂ ਨੂੰ ਲਿਖਣ ਤੋਂ ਬਾਅਦ ਟੀਚਰ ਸਮਝਾਉਂਦਾ ਹੈ ਕਿ ਜੋ ਕੁਛ ਵੀ ਉਸਨੇ ਇਸ ਬੋਰਡ ਦੇ ਉੱਪਰ ਲਿਖਿਆ ਹੈ ਇਹ ਸਾਰੇ ਕੀ ਹਨ ਨਾਊਨ ਹਨ ਤਾਂ ਇੱਥੋਂ ਬੱਚੇ ਸਮਝ ਗਏ ਕਿ ਕਿਸੇ ਵੀ ਓਬਜੈਕਟ ਦਾ ਕਿਸੇ ਵੀ ਪਰਸਨ ਦਾ ਕਿਸੇ ਵੀ ਸਿਟੀ ਦਾ ਕਿਸੇ ਵੀ ਵਿਲੇਜ ਦਾ ਕੋਈ ਵੀ ਅਗਰ ਨੇਮ ਹੈ ਤਾਂ ਉਸਨੂੰ ਆਪਾਂ ਕੀ ਕਹਿੰਦੇ ਹਾਂ ਨਾਊਨ ਕਹਿੰਦੇ ਹਾਂ ਤਾਂ ਇੱਥੋਂ ਟੀਚਰ ਉਸਨੂੰ ਕਿਸ ਤਰੀਕੇ ਨਾਲ ਸਮਝਾ ਰਿਹਾ ਕਿਹੜੇ ਮੈਥਡ ਨਾਲ ਸਮਝਾ ਰਿਹਾ ਇੰਡਕਟਿਵ ਮੈਥਡ ਨਾਲ ਸਮਝਾ ਰਿਹਾ ਮਤਲਬ ਪਹਿਲਾਂ ਉਹਨੇ ਬਹੁਤ ਸਾਰੇ ਐਗਜ਼ਾਮਪਲਸ ਨੂੰ ਕੁਲੈਕਟ ਕੀਤਾ ਉਸ ਤੋਂ ਉਹਨੇ ਕੀ ਬਣਾ ਦਿੱਤਾ ਇੱਕ ਰੂਲ ਬਣਾ ਦਿੱਤਾ ਨੋਨ ਟੂ ਅਨਨੋਨ ਦੀ ਅਗਰ ਆਪਾਂ ਗੱਲ ਕਰੀਏ ਤਾਂ ਬਿਲਕੁਲ ਪਹਿਲਾਂ ਉਹਨੇ ਬੱਚਿਆਂ ਤੋਂ ਉਹ ਸਾਰੀਆਂ ਚੀਜ਼ਾਂ ਪੁੱਛੀਆਂ ਜਿਨ੍ਹਾਂ ਬਾਰੇ ਉਹਨਾਂ ਨੂੰ ਪਤਾ ਸੀ ਅਤੇ ਉਸ ਤੋਂ ਬਾਅਦ ਉਹਨੇ ਦੱਸਿਆ ਕਿ ਇਹ ਸਾਰੇ ਨਾਊਨ ਹਨ ਪਰ ਮਤਲਬ ਉਹਨੇ ਉਹ ਚੀਜ਼ ਦੱਸੀ ਜੋ ਬੱਚਿਆਂ ਨੂੰ ਨਹੀਂ ਪਤਾ ਸੀ ਸਦਾ ਅਗਰ ਇਹਦੇ ਵਿੱਚ ਦੇਖੀਏ ਨੋਨ ਟੂ ਅਨਨੋਨ ਜਾਂ ਸਪੈਸੀਫਿਕ ਟੂ ਜਨਰਲ ਦੇਖੋ ਨੋਨ ਟੂ ਅਨਨੋਨ ਦੇ ਵਿੱਚ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਉਹਨੇ ਪਹਿਲਾਂ ਬੱਚਿਆਂ ਤੋਂ ਉਹ ਸਾਰੇ ਕੁਸ਼ਚਨ ਪੁੱਛੇ ਜਿਨ੍ਹਾਂ ਬਾਰੇ ਉਹਨਾਂ ਨੂੰ ਪਤਾ ਸੀ ਕਿ ਮੇਰਾ ਨਾਮ ਪਤਾ ਸੀ ਆਪਣੇ ਪਿੰਡ ਦਾ ਨਾਮ ਪਤਾ ਸੀ ਆਪਣੇ ਸ਼ਹਿਰ ਦਾ ਨਾਮ ਪਤਾ ਸੀ ਹਰ ਇੱਕ ਚੀਜ਼ ਬਾਰੇ ਉਹਨਾਂ ਨੂੰ ਨੌਲੇਜ ਸੀ ਮਤਲਬ ਉਹ ਨੌਨ ਸੀ ਉਸ ਚੀਜ਼ ਨੂੰ ਲੈ ਕੇ ਨਾਮ ਨੂੰ ਲੈ ਕੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਨਾਮ ਨੂੰ ਕਹਿੰਦੇ ਕੀ ਨੇ ਨਾਮ ਦਾ ਰੂਲ ਕੀ ਹੈ ਤਾਂ ਉਹਨਾਂ ਨੇ ਉਸ ਚੀਜ਼ ਨੂੰ ਦੱਸਿਆ ਨੋਨ ਟੂ ਅਨਨੋਨ ਗਏ ਉਹਨਾਂ ਨੇ ਦੱਸਿਆ ਕਿ ਇਹ ਚੀਜ਼ ਕੀ ਹੁੰਦੀ ਹੈ ਨਾਊਨ ਹੁੰਦੀ ਹੈ ਠੀਕ ਹੈ ਜੀ ਸਿਮਿਲਰਲੀ ਸਪੈਸੀਫਿਕ ਟੂ ਜਰਨਲ ਪਹਿਲਾਂ ਸਪੈਸੀਫਿਕ ਚੀਜ਼ਾਂ ਦੇ ਨੇਮ ਨੂੰ ਕਲੈਕਟ ਕੀਤਾ ਗਿਆ ਉਸਨੇ ਇੱਕ ਜਰਨਲ ਜਾਂ ਨੇਮ ਦੇ ਦਿੱਤਾ ਗਿਆ ਕਿ ਹਰ ਇੱਕ ਚੀਜ਼ ਕੀ ਹੁੰਦੀ ਹੈ ਨਾਊਨ ਹੁੰਦੀ ਹੈ ਤਾਂ ਇੱਥੇ ਜਰਨਲ ਬਣ ਗਈ ਤਾਂ ਮਤਲਬ ਇੰਡਕਟਿਵ ਮੈਥਡ ਕੀ ਹੁੰਦਾ ਜਿਸ ਦੇ ਵਿੱਚ ਇਹ ਤਿੰਨੋਂ ਚੀਜ਼ਾਂ ਨੂੰ ਆਪਾਂ ਯੂਜ਼ ਕਰਦੇ ਹਾਂ ਉਹ ਕੀ ਹੁੰਦੀ ਹੈ ਜੀ ਇੰਡਕਟਿਵ ਮੈਥਡ ਹੁੰਦੀ ਹੈ ਅਤੇ ਇਹਦੇ ਵਿੱਚ ਬੱਚਾ ਕੋਨਕ੍ਰੀਟ ਥਿੰਕਿੰਗ ਲਗਾਉਣੀ ਸ਼ੁਰੂ ਕਰ ਦਿੰਦਾ ਮਤਲਬ ਚੀਜ਼ਾਂ ਨੂੰ ਦੇਖ ਕੇ ਓਬਜੈਕਟਸ ਨੂੰ ਦੇਖ ਕੇ ਇਮੇਜਸ ਨੂੰ ਦੇਖ ਕੇ ਉਹਦੇ ਮਾਇੰਡ ਦੇ ਵਿੱਚ ਕੁਸ਼ਚਨਸ ਆਉਂਦੇ ਨੇ ਉਹਨਾਂ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ ਕਿ ਇਹ ਚੀਜ਼ ਐਵੇਂ ਕਿਉਂ ਹੈ ਆਪਾਂ ਦੇਖਦੇ ਹਾਂ ਕਿ 12th ਤੱਕ ਦੇ ਜੋ ਵੀ ਬੱਚੇ ਹੁੰਦੇ ਨੇ ਉਹਨਾਂ ਸਾਰਿਆਂ ਦੀਆਂ ਜੋ ਬੁੱਕਸ ਹੁੰਦੀਆਂ ਨੇ ਉਹਨਾਂ ਵਿੱਚ ਇਮੇਜਸ ਜ਼ਰੂਰ ਹੁੰਦੀਆਂ ਨੇ ਪਿਕਚਰ ਜ਼ਰੂਰ ਹੁੰਦੀਆਂ ਨੇ ਕਿਉਂ ਹੁੰਦੀਆਂ ਨੇ ਕਿਉਂਕਿ ਉਹਨਾਂ ਨੂੰ ਉਹਨਾਂ ਦੀ ਏਜ ਦੇ ਅਕੋਰਡਿੰਗ ਉਹਨਾਂ ਨੇ ਮਾਇੰਡ ਦੇ ਅਬਿਲਟੀ ਦੇ ਅਕੋਰਡਿੰਗ ਉਹ ਸਭ ਕੁਛ ਉਹਨਾਂ ਦੀ ਜੋ ਬੁੱਕਸ ਨੇ ਉਹ ਪ੍ਰਪੇਅਰ ਕੀਤੀਆਂ ਜਾਂਦੀਆਂ ਨੇ ਠੀਕ ਹੈ ਤਾਂ ਇੱਥੋਂ ਤੱਕ ਹੀ ਕਰਾਂਗੇ ਅੱਜ ਆਪਾਂ ਅੱਜ ਆਪਣਾ ਜੋ ਦੋ ਸਟੇਜਸ ਨੇ ਉਹ ਕਵਰ ਹੁੰਦੀਆਂ ਨੇ ਕਿਹੜੀਆਂ ਕਿਹੜੀਆਂ ਦੋ ਸਟੇਜਸ ਅਰਲੀ ਨਹੀਂ ਕਵਾਂਗੇ ਇਨਫੈਂਸੀ ਪੀਰੀਅਡ ਅਤੇ ਚਾਈਲਡਹੁੱਡ ਚਾਈਲਡਹੁੱਡ ਦੀਆਂ ਆਪਾਂ ਦੋ ਕਵਰ ਕੀਤੀਆਂ ਨੇ ਅਰਲੀ ਚਾਈਲਡਹੁੱਡ ਅਤੇ ਲੇਟਰ ਚਾਈਲਡਹੁੱਡ ਬਹੁਤ ਇੰਪੋਰਟੈਂਟ ਨੇ ਜ਼ਰੂਰ ਇਸ ਨੂੰ ਡਿਟੇਲ ਦੇ ਵਿੱਚ ਕਰਿਓ ਅੱਗੇ ਅਗਰ ਆਪਾਂ ਗੱਲ ਕਰੀਏ ਨੈਕਸਟ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਅਡੋਲਸੈਂਸ ਪੀਰੀਅਡ ਕਿਹੜਾ ਹੁੰਦਾ ਆਫਟਰ ਦੈਟ ਜੋ ਦੋ ਹੋਰ ਪੀਰੀਅਡ ਨੇ ਉਹਨਾਂ ਨੂੰ ਡਿਸਕਸ ਕਰਾਂਗੇ ਓਲਡ ਏਜ ਅਤੇ ਅਡਲਟਹੁੱਡ ਡਿਟੇਲ ਦੇ ਵਿੱਚ ਦੇਖਾਂਗੇ ਉਹਨਾਂ ਨੂੰ ਵੀ ਜਾਣਾਂਗੇ ਸਮਝਾਂਗੇ ਜੇ ਤੁਹਾਨੂੰ ਸਾਡਾ ਵੀਡੀਓ ਪਸੰਦ ਆਇਆ ਤਾਂ ਜ਼ਰੂਰ ਇਸ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਡੇ ਫਰੈਂਡਸ ਵੀ ਨਾਲ ਵਧੀਆ ਫ੍ਰੀ ਪ੍ਰੈਪਰੇਸ਼ਨ ਫੁੱਲ ਕੋਰਸ ਕਰ ਸਕਣ ਠੀਕ ਹੈ ਜੀ ਔਰ ਬਿਲਕੁਲ ਇਹ ਜੋ PDF ਹੈ ਤੁਹਾਨੂੰ ਸੈਂਡ ਕਰ ਦਿੱਤੀ ਜਾਏਗੀ ਟੈਲੀਗ੍ਰਾਮ ਗਰੁੱਪਸ ਦੇ ਵਿੱਚ ਤੁਸੀਂ ਚਾਹੋ ਤਾਂ ਜੁਆਇਨ ਕਰ ਸਕਦੇ ਹੋ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ ਤਾਂ ਬਿਲਕੁਲ ਨੈਕਸਟ ਵੀਡੀਓ ਦੇ ਵਿੱਚ ਕੰਟੀਨਿਊ ਕਰਾਂਗੇ ਸਟੇਜਿਸ ਨੂੰ ਅੱਜ ਲਈ ਬਸ ਇੰਨਾ ਹੀ ਥੈਂਕ ਯੂ